Alcohol consumption is injurious to health. शराब पीना सेहत के लिए हानिकारक है। लगावे जब तू लिपस्टिक हिले लई पूरा डिस्टिक कमरिया टॉप लागेली कमरिया टॉप लागेली। आजा बाजा हाथ कोट के पाली मैंने साइकिल दा जहाज बना देना स्पीड बहुत है मेरी। सरदार जी का बोलत हो? ओहो एक तेनु पंजाबी नहीं समझ आउंदी। ओ मैं ऐसे बोल रहा हूँ के बैठोगी ना हाथ कूट के मेरी कमरिया को पा लेना है क्योंकि मैं साइकिल का जहाज बना देता हूँ स्पीड बहुत है मेरी। ठीक है सरदार जी समझ गई। समझ गई। बैठ जाओ। बैठो पंजाब का मेला दिखाता हूँ। सरदार जी बैठ जाओ। अरे ये क्या है परस आ। अरे मार दिया रे मार। आए हाय ओए पैसे दा परे होए पर्स लप गया। अरे सरदार जी हमको तो उठाई लो हम गिर पड़े। अरे क्या बात है देने वाला जब भी देता देता छप्पन ने ओ देख जीत अपना पर्स चक्की जांदा। ओए चल ओए चुप करके मेरा पर्स वापस कर दे। मेरा डिग गया 5-6 दिन हो गए। ओए हुनी डिग गया सी उस्ताद। मैं हुनी डिग गया। ओए पर्स मन्नू रब दी धरती तो उठे आया भाग जाओ पर इथो। ओए तू पाने पगौड़े नु नहीं जानदा गा चढ़ गया ना जिया मेनु गुच्छा छरपार तू मेरा चले जा। चुप करके पर्स पड़े। ओहो ओहो तुम्हारी पतली कमरिया पर चोट तो नहीं लागी? अरे लागी है सरदार जी हमारी पतली कमरिया टूट गई रे। आए हाय ओ खड़ी हो। ओहो उठो उठो ले आई ला। चलो बैठो। ओए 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 फड़ ले ओ मेनु नहीं मेरे छड़ो ओनु फड़ ले। तू मैनू जानदा नी मैं पाना पगौड़ा जिथे इन्ने कदर करे है एक होर सही। ए माता मेरा पर्स किथे है पैसे आला किथे है पर्स? अरे सरदार जी तनी कोई सपना तो नहीं देखे हो? लगता कोई सुपने नहीं देखा मेरा पैसे वाला पर्स। अरे मर जाने सरदार जी कितनी बार बोला है ये सपने सुपने देखना बंद कर दो कोई काम धंधा कर लो पर तुम्हारे कान पे तो कोई जू नहीं रेंगती रे। काम धंधा कर लो तू देखती तो जाई ऐसा काम करूंगा लोग मेरी बात पाया करेंगे। जिस दिन मेरे को पैसों का भरा बैग लाभ गया ना तुम देखते रह जाना। अगर ऐसे पैसों का बैग लापता रहा ना तो लोग काम धंधा ना छोड़ दे अपना। कितनी बार बोला है दिहाड़ी करके आ मेरे लिए 200-300 रुपया कमा के ला। दिहाड़ी मैं जीत पंचरा दिहाड़ी ओ दिहाड़ी पे तो मैं लोगों को राखा करूंगा और लोग कहा करेंगे वो देखो सरदार जीत सिंह जी पंचर वाला जा रहा है और लोग मेरे को सलूट ठोका करेंगे सलूट। सरदार जी पेंचरियो वालियो घर का सारा राशन खत्म होएगा जाके राशन लेके आ। कोई बात नहीं जिस दिन मेरे को पैसों का भरा हुआ बैग लाभ गया ना तेरे जैसी 10-15 पटरानियां रखूंगा लाता कूटन वास्ते। तू रखेगा सरदार जी पटरानियां बढ़ाऊ हमारी मैया पता कहाँ बोलत है? क्या हमारी मैया बोलत है पति परमेश्वर के समान होवे है चाहे उसकी शक्ल बंदर के जैसी काहे ना हो। सुबह सुबह मूड खराब कर दिया। अरे सरदार जी सुनो
200-300 रुपया दिहाड़ी करके लाओगे ना, हमरे लिए ना मछली ले आना, के साथ मसल मसल के दोनों खाएंगे। अरे मछली नहीं, मैं तेरे को मगरमच्छ ला के दूंगा डायन। चल वो जीत से। फिर की होया तीन चार जनानड़े जे मिल गए मेनू, जेड़े छिर ते गुत्ता दी नी करदे, रबड़ दी पा लैंदे आ। वो जनानड़े हुंदे आ बड़ी सेवा करी, रोटी चा पानी फुल खवाया, ले बोली चढ़ाई आ। गुच्छा तो मेरा इन्ना भेड़ा है, जे कदे मैनू गुच्छा चढ़ जाए कई बारी तो मैं अपने आप नहीं कुट छड़ जाए। अच्छा गल सुनो, मैं थोनू बना रहा चेले। हां जी उस्ताद जी, मैं थोनू एक स्कीम दसदा। आपा ना किसी बंदे कोले गप मारांगे, आपा कहांगे छड्डे पिंड छप्पड़ ते एक टटीरी रहंदी है, वो इन्ना दुध दिंदी है, इन्ना दुध दिंदी है, सारे पंजाब च छपलाई करदे हैं। फिर असी ट्रैक्टर बैठ के मक्खन कढ के असी ओनू कनेडा भेजदे हैं। ओए गप्पा, ए तां उस्ताद सरासर। ओ मैनू भी पता है गपौड़ा, आपा अगले नू पछौड़ा। ओ आ गया जीत, ओदे लाउणे आ पक्का पेंचर। घर परिवार ठीक ठाक? तू कदों आया जेल चो? मैं आज ही आया, तड़के जवार ते होगी। चल वधिया वधिया। अच्छा गल सुन, एक तरह फायदे दी लग गया गल करन। ओला जे ता मेरे फायदे दी गल है फिर तक करो, जे बिना फायदे दी गल है फिर मैं चलया बाजारो सौदा लेना। ओ जमा तेरे फायदे दी गल है जीत से, तैनू असी एक बात पाउने है। अच्छा जे ता तू कहता सच फिर ता नहीं मिलना कुछ। अच्छा जे तू कहता झूठ है फिर 500 रुपया तैनू देना पऊ। ठीक है। अच्छा ठीक है, साडे पिंड ना छप्पड़ दे विच एक घा ते टटीरी बैठी है, ओ इन्ना दुध दिंदी है, इन्ना दुध दिंदी है, असी सारे पंजाब च दुध छपलियाई करदे हैं। जेड़ा दुध बच जांदा है सारे पिंड दे ट्रैक्टर बैठ के ओदा कद्दू करके मक्खन बना लैंदे हैं, फिर ओनू असी कनेडा अमरीका भेजदे हैं, फिर भी छप्पड़ भरिया रहिंदा दुध नाल टटीरी दा दुध दा। हुण ए दत सच है कि झूठ है? मैं कहता झूठ है फिर तो 500 देना पैना। ओ अच्छा ए ओ टटीरी है, सच्चा जमा सच्चा। ओ मैं देखी है दे नाल दी टटीरी, 101% सच है भाने से। ओ ए टटीरी दा बाली घंटा की चंगा सत श्री अकाल भाने से। उस्ताद ये तो बंदा बाला चुस्ता, ए नहीं अपनी गल्ला चाहुंदा। कोई नहीं कोई नहीं, ए नहीं हाथों मेरा ना भी भाने अबे होर किसी ते चकीन ले जांगे। चल उस्ताद, चल आ जाओ आजा तुरे चल। ओ मेरा जा जर्दा मिल ले कली वे वे पारी। उस्ताद मन चाहे ना मन, मूंगी दी दाल ने तेरा दिमाग सत्ती दे डाणा वाले चौक देख लिया। जीत पंचर वाले दे पंचर लाउणा सीगे, ओ थोनू नहीं पता भी मैं जदों लाउणा पक्का पंचर ही लाउणा। आ बैठ जीत दे साइकिल ते तन सैर करा मानी, आ बैठ जीत दे साइकिल ते तन सैर करा मानी। ਬਖਤਾਰਿਆ ਉਹ ਕੰਮ ਨਹੀਂ ਹੋਇਆ। ਮੈਂ ਸਾਲਾ ਤੈਨੂੰ ਕਿੰਨੀ ਵਾਰੀ ਕਿਹਾ ਮੈਂ ਕੰਮ ਨੂੰ, ਪਰ ਤਾਂ ਇਹ ਕੰਮ ਕਦੇ ਸਿਰੇ ਚਾੜਿਆ ਹੈ? ਹੋਰ ਕਿਵੇਂ ਆ ਬਾਈ? ਉਹ ਠੀਕ ਆ ਬਾਈ, ਠੀਕ ਆ, ਓਕੇ। ਮੈਂ ਕੀ ਕਰਾਂ ਬਾਈ ਜਦ ਬਣੇ ਨਹੀਂ ਕੰਮ। ਉਹ ਸਾਲਿਆ ਕਦੇ ਕੰਮ ਵੀ ਆ ਜਾ ਕਰ ਕਿਸੇ ਦੇ ਹੈ? ਉਹ ਭੋਲੇ ਉਹ ਤੂੰ ਨਿਕਲ, ਉਹ ਬਲਵੀਰ ਆਉਂਦੀ ਆ, ਮੈਂ ਥੋੜ੍ਹੀ ਜੀ ਟਰਾਈ ਲਾ ਲਾ। ਚੱਲ ਚੰਗਾ ਬਾਈ, ਦੇਖ ਕੇ ਜਰਾ। ओ मैं क्या बलवीरो कि मैं गोहे दियां लपटां ही छड्डी जानी आ। ओ पाने पिछे कादों अपनी अथरी जवानी गाल दियां है? ओए ओ तां जेल च मरूगा। ओए कदे साडे वर्गे गबरू शैलशुले हैंडसम नौजवान दी खंग च खंग किहदा वेख। ओए आ पैरां तों लै के सिर तक सोने च मढ़ा दूं, क्यों की कहनी आ? वे कहना तां तू सही है बखतौरिया, हां अग लगना दिन तां औखा सौखा लंघ जांदा है, पर कालियां रातां ये तो निकलन च नहीं आउंदियां। मेरे तां शरीर चो सेक जा निकलदा है, धर्म नाल देखी ऐ ना करी बखतौरिया। ओ धर्म नाल बलवीरो, ओ मैं तां डरदा थी
ਵੀ ਤੇਰੇ ਨਾਲ ਗੱਲ ਕਿਵੇਂ ਤੋਰਾਂ। ਆ ਮੈਨੂੰ ਗੱਲ ਕਰਨ ਦਾ ਬੜਾ ਹਿਸਾਬ ਨਹੀਂ ਤੀ ਮੇਰੇ ਨਾਲ। ਬੇ ਛੱਡ ਮੇਰਾ ਹੱਥ, ਐਵੇਂ ਕੋਈ ਦੇਖ ਲੂਗਾ, ਜੇ ਕਿਸੇ ਨੇ ਦੇਖ ਲਿਆ ਤਾਂ ਐਵੇਂ ਗੱਲਾਂ ਬਣ ਜਾਣਗੀਆਂ। ਅੱਜ ਕੱਲ੍ਹ ਤਾਂ ਕੰਧਾਂ ਕੌਲਿਆਂ ਦੀ ਵੀ ਅੱਖਾਂ ਹੁੰਦੀਆਂ ਨੇ। ਇਹ ਬਲਵੀਰੋ ਸ਼ਹਿਰੋਂ ਕੇਲੇ ਲਿਆਉਂਗਾ ਤੇਰੇ ਵਾਸਤੇ। ਅੱਛਾ ਤੂੰ ਹੀ ਦੱਸ ਕੀ ਖਾਣਾ। ਓਹੋ ਮੈਂ ਤਾਂ ਜਮਾਂ ਕਮਲਾ। ਬਲਵੀਰੋ ਤੂੰ ਹੀ ਦੱਸ ਦੇ ਬੇ ਤੀਮੀ ਕਿਵੇਂ ਟਕਾਈਦੀ ਆ। ਟਕਾਈ ਤਾਂ ਜਾਂਦੇ ਪਰ ਮੈਂ ਇੱਦਾਂ ਦੀ ਨਹੀਂ ਹੈਗੀ ਕੰਜਰ ਕਿਸੇ ਥਾਂ ਦਾ ਲੁੱਚਾ ਨਾ ਹੋਵੇ ਤਾਂ। ਉਹ ਕੰਜਰ ਦੀ ਹੱਥ ਵੀ ਨਾ ਸ਼ਨੀ ਦਿਓਲ ਮੰਗੋ 2.5 ਕਿਲੋ ਦਾ ਚੱਕੀ ਫਿਰਦੀ ਆ। ਆ ਜਾੜਾਂ ਦੇ ਵੀ ਕੀੜੇ ਮਾਰ ਗਈ। ਚਲੋ ਕਿਸੇ ਨੇ ਦੇਖਿਆ ਤਾਂ ਨਹੀਂ ਹੈਗਾ। ਕੁਛ ਨਹੀਂ ਹੋਇਆ ਕੁਛ ਨਹੀਂ ਹੋਇਆ। ਓਕੇ ਕੌਣ ਸੀ ਦਿਸ਼ਾ ਮੈਂ ਲੈ ਕੇ ਚਲਾ ਰੇ ਬਿਜੁਰੀਆ ਕੌਣ ਸੀ ਕੌਣ ਸੀ ਦਿਸ਼ਾ ਮੈਂ ਲੈ ਕੇ ਚਲਾ ਰੇ ਬਿਜੁਰੀਆ ਕੌਣ ਸੀ। ਓ ਬੱਲੇ ਓ ਮੇਰੀ ਲੱਛੋ ਕੈਸੀ ਹੋ। ਅਰੇ ਅੱਛੀ ਹੂੰ ਸਰਦਾਰ ਜੀ। ਅੱਛੀ ਹੋ ਦੇਖ ਲਾ ਮੈਨੂੰ ਠੱਗੀ ਲਾਉਣ ਨੂੰ ਫਿਰਦੇ ਸੀਗੇ। ਮੇਰੇ ਕੋ ਜੇ ਬਤਾ ਵੀ ਟਟੀਰੀ ਵੀ ਕਦੀ ਦੁੱਧ ਦਿੰਦੀ ਹੈ। ਹਿੰਦੀ ਬੋਲ ਬੋਲ ਕੇ ਮੇਰਾ ਸਿਰ ਦਰਦ ਕਰਨੇ ਲੱਗ ਜਾਤਾ ਹੈ। ਉਹ ਟਟੀਰੀ ਹੋਤਾ ਹੈ ਜਾਨਵਰ ਨਹੀਂ ਹੋਤਾ ਵੋ ਉਡਨੇ ਵਾਲਾ। ਕੋਈ ਵੀ ਜਾਨਵਰ ਉਸਕਾ ਨਾਮ ਟਟੀਰੀ ਹੈ ਵੋ ਦੁੱਧ ਦੇਗਾ। तो अगर मैं ना बोल देता ना तो मेरे से पाना पकौड़ा 500 रुपये ले लेता। तो मैंने बोल दिया हाँ टटीरी दूध देती है तो मेरा 500 रुपया बच गया। अरे सरदार जी तुम तो बहुत ही चलाक निकले। तभी तो हमारी मैया से हमका दूर ले आए, जुदा कर दिया हमारी मैया से। अभी तुम देखना मैं बिजनेस शुरू करूँगा ऐसा ही। बिजनेस स्टार्ट करने लगा हूँ, इतने सालों से सुनती आ रही हूँ बिजनेस स्टार्ट करने लगा हूँ। इन लोगों की बातों में काहे हाथ हो, तुम कोई काम धंधा काहे नहीं कर लेते हो। अरे काम धंधा करूँगा, सारी दुनिया देखेगी मेरा काम। अभी तू ऐसा कर रोटी बना, मैं रोटी खा के जाना फिर उन्हें बड़े स्कीमिया को। या तो मैंने बड़ा कर दे होने भी जीत आया सीगा ਸਾਨੂੰ ਠੱਗੀ ਲਾ ਗਿਆ। ਸਰਦਾਰ ਜੀ ਮੈਂ ਅਭੀ ਬਣਾ ਕੇ ਲਾਈ ਦਾਲ ਮੱਛੀ ਚਾਵਲ। ਉਹ ਮੈਨੇ ਮੱਛੀ ਚਾਵਲ ਨਹੀਂ ਖਾਣਾ, ਮੈਨੂੰ 2 ਸਿੰਪਲ ਰੋਟੀਆਂ ਲਾ ਦੇ। ਬਿਆ ਕੰਜਰੇ ਜਿਹੜਾ ਬਖਤਾਰਾ ਨਾ ਬਖਤਾਰਾ, ਆ ਮੈਂ ਗੋਹੇ ਦਾ ਪੱਠਲ ਲੈ ਕੇ ਗਈ ਸੀ, ਉਹਨੇ ਮੇਰੀ ਬਾਹ ਫੜ ਲਈ। ਮੈਨੂੰ ਪਤਾ ਕੀ ਕਹਿੰਦਾ, ਕਹਿੰਦਾ ਭਾਨਾ ਤਾਂ ਸਾਰੀ ਉਮਰ ਜੇਲ੍ਹ 'ਚ ਬੈਠਾ ਰਹਿੰਦਾ, ਤੂੰ ਮੇਰੇ ਨਾਲ ਰਹਿ, ਮੈਂ ਤੈਨੂੰ ਸਾਰੀ ਸੋਨੇ 'ਚ ਮੜਾ ਦੂੰ ਸੋਨੇ 'ਚ। ਮੇਰੇ ਕਿੰਨੀ ਕੀ ਦੇਖਦਾ। ਬਲਵੀਰੋ ਭਾਬੀ ਠੀਕ ਕਹਿੰਦੀ ਆ। ਓਏ ਕੌੜੀ ਕਾਟੋ ਜੱਸੂ। ਓ ਉਸਤਾਦ ਘੋੜੀ ਵੇਚ ਕੇ ਤਾਂ ਤੇਰੀ ਜ਼ਮਾਨਤ ਕਰਾਈ ਸੀ। ਯਾਰ ਕੋਈ ਨਾ ਆ ਜਾ ਕੰਜਰਾ, ਜੇ ਚੱਲਿਆ ਤਾਂ ਕੁਛ ਕਰਕੇ ਆਈ, ਲੱਤਾਂ ਬਾਹਾਂ ਤੋੜਦੀ। ਲੈ ਜੇ ਚੱਲਿਆ ਲੱਤਾਂ ਬਾਹਾਂ ਤੋੜ ਕੇ ਆਈ, ਮੈਂ ਜਾ ਕੱਲੀਆਂ ਗੇੜਾ ਕੱਢ ਕੇ ਆਉਂਗਾ। ਆ ਜੇਲ ਦੇ ਵਿੱਚ ਮੂੰਗੀ ਦੀ ਦੇਲ ਖਿਆ ਖਿਆ ਕੇ ਸਾਲੇ ਮੇਰੇ ਦਿਮਾਗ ਦਾ ਛੱਲ ਡਾਊਨ ਹੋਏ ਪਏ ਆ। ਚੱਲਿਆ ਡੋਗਰ ਨੂੰ ਇਹ ਜਾਣੇ ਮੋੜ ਤੇ ਡੋਗਰ ਦੀ ਕਹਾਣੀ ਨੀ ਹੈਗੀ, ਬਲਬੀਰੋ ਭਾਬੀ ਤੇ ਕੁੱਕਰ ਦੀ ਕਹਾਣੀ ਆ। ਸੁੱਚੇ ਦੇ ਕਰੈਕਟਰ ਚ ਸੁੱਚਾ ਬਣ ਸੁੱਚਾ। ਬਾਹਰ ਨਿਕਲਿਆ ਨਾ ਕੀ ਸੀ ਉਹਦਾ। ਉਸਤਾਦ ਤੈਨੂੰ ਕਿੰਨੇ ਵਾਰੀ ਕਿਹਾ ਉਹਦਾ ਨਾਮ ਬਖਤੌਰਾ ਹੈ ਬਖਤੌਰਾ। ਅੱਛਾ ਮੈਂ ਵੀ ਕਿਹਾ ਮੇਰਾ ਚੇੜਾ ਬਾਹਰ ਕਿਉਂ ਨਹੀਂ ਹੋ ਗਿਆ। ਖੜ ਜਾ ਫਿਰ, ਓ ਬਾਹਰ ਨਿਕਲੋ ਬਖਤੌਰੀਆ, ਤੁਹਾਡਾ ਪ੍ਰਾਹੁਣਾ ਆ ਗਿਆ। ਬਾਹਰ ਨਿਕਲ ਨਿਕਲ ਬਾਹਰ ਮੇਰੇ ਚੇੜਾ ਨਿਕਲ ਬਾਹਰ। ਓ ਆਣੋ ਨੁਣਿਓ ਨੁਣਿਓ ਮੇਣੇ ਆਣੋ ਹੁਣੇ ਨੁਣਿਓ। ਕਿਹੜਾ ਸੀ ਉਹ ਸਾਲੇ ਜਿਹੜਾ ਉਹਨੇ ਗਾਲਾਂ ਕੱਢ ਗਿਆ, ਕੌਣ ਸੀ ਉਹ। ਮੇਰੇ ਸਾਲੇ ਦਾ ਸੰਗ ਪਾੜ ਦਾਂਗੇ, ਟੋਟੇ ਟੋਟੇ ਕਰ ਦਾਂਗੇ।
ਓਏ ਤੁਸੀਂ ਦੇਖਿਆ ਕੋਈ ਇੱਥੇ ਗਾਲਾਂ ਕੱਢਦਾ? ਉਹ ਕਿਹੜਾ ਸਾਲਾ ਉਹਨੇ ਗਾਲਾਂ ਕੱਢਦਾ ਦੀ ਓਏ? ਹਾਏ ਮੈਂ ਕਹਿੰਦਾ ਨਹੀਂ, ਮੈਂ ਤਾਂ ਆਪ ਡੰਡਾ ਮੰਨ ਮੇਟਣਾ ਗੁਣਗਣਾ ਓਏ ਗੁਣਗਣਾ ਕੀ ਗੁਣਗਣਾ ਉਹ ਕੀ ਗੁਣਗਣਾ ਉਹ ਇਹ ਤਾਂ ਨਹੀਂ ਸਾਲੇ ਲੁੱਲੇ ਲੰਗੜੇ ਜਿਹੇ ਹੋ ਸਕਦੇ, ਗਾਲਾਂ ਤਾਂ ਕੋਈ ਹੋਰ ਹੀ ਕੱਢ ਗਿਆ ਉਰੇ। ਚਲੋ ਕੋਈ ਨੀ ਹੈਗਾ, ਉਹ ਮੰਨ ਗਏ ਉਸਤਾਦ ਤੈਨੂੰ ਤੇ ਤੇਰੇ ਦਿਮਾਗ ਨੂੰ। ਉਹ ਮੈਨੂੰ ਤਾਂ ਐ ਸੀ ਕਿਤੇ ਮੂੰਗੀ ਦੀ ਦਾਲ ਖਾ ਖਾ ਤੇਰੇ ਦਿਮਾਗ ਦੇ ਛਿੱਲ ਘੱਟ ਗਏ ਯਾਰ। ਐ ਕਿਵੇਂ ਛਿੱਲ ਘੱਟ ਜਾਣਗੇ? ਟਿਕਟੋਕ ਤੇ 40 ਵੀਡੀਓ ਦੇਖੀਆਂ, ਉਹ ਵੀਡੀਓ ਦੇਖ ਕੇ ਕੰਮ ਕਰ ਗਿਆ, ਮੇਰੇ ਉਛਾਲੇ ਪਿੱਛੇ ਆ ਜਾਣਗੇ, ਭੱਜ ਲਿਓ। ₹3,000 ਕਰੋੜ ਆਪਣੀ ਦੁਨੀਆ ਚ ਵੰਡ ਦਿੰਦੇ, ਕਰੋੜ ਤਾਂ ਉੱਤੇ ਉੱਤੇ ਪੈਸੇ ਆਉਣੇ ਸੀ। ਉਹ ਗੱਪ ਵੀ ਬਹੁਤ ਮਾਰਦਾ, ਮੈਨੂੰ ਲੱਗਦਾ ਹੋਵੇ ਨਾ ਤਾਂ ਹੋਵੇ ਨਾ ਮੇਰਾ ਜੂਠਾ ਖਾਧਾ। ਪੱਕਾ ਖਾਦਾ? ਹਾਂ। ਦੂਜੀ ਗੱਲ ਇਹ ਉਸਤਾਦ, ਉਹ ਆਉਂਦਾ ਉਦਿਆਣਾ ਮੁਰਗਾ, ਅੱਜ ਇਹਨੂੰ ਚਟਕਾਉਣੇ ਚਟਕਾਉਣੇ, ਸ਼ਾਬਦਾਨ ਹੋ ਜਾਓ ਹੈ, ਸ਼ਾਬਦਾਨ ਹੋ ਜਾਓ ਹੈ। ਸਤਿ ਸ੍ਰੀ ਅਕਾਲ ਪੰਚਾਇਤ ਵਾਲਿਆ। ਸਤਿ ਸ੍ਰੀ ਅਕਾਲ। ਓ ਕੀ ਹਾਲ ਹੈ? ਓ ਕਿਵੇਂ ਭਾਨੇ ਸੇ? ਠੀਕ ਠਾਕ। ਵਧੀਆ ਵਧੀਆ। ਕਿੱਧਰ ਨੂੰ ਚੱਲਿਆ ਜੀ? ਅੱਜ ਕਿਵੇਂ ਰੌਣਕਾਂ ਲਾ ਰੱਖੀਆਂ ਨੇ? ਹਾਂ, ਛੇਰੇ ਬੈਠੇ ਸੀ, ਪਿੰਡ ਦੀ ਪੰਚਾਇਤ ਨੰਬਰਦਾਰ ਹੋਣੀ, ਤੈਨੂੰ ਪਤਾ ਮੈਨੂੰ ਪਿਆਰ ਹੀ ਬਹੁਤ ਕਰਦੀ ਹੈ। ਨਹੀਂ ਹਾਂ, ਉਹ ਤਾਂ ਹੈ। ਓ ਜੀਤ ਸਿਆ, ਅੱਜ ਫਿਰ ਲਿਆਈਏ ਚਿਰਤੇ। ਹਾਂ, ਲਾ ਲਓ 1,000 ਦੀ ਸ਼ਰਤ, ਪਰ ਮੇਰੀ ਇੱਕ ਸ਼ਰਤ ਹੈ। ਉਹ ਕੀ? ਵੀ ਸੰਭਾਲ, ਮੈਂ ਪੁੱਛੂਗਾ। ਠੀਕ ਹੈ, ਮਨਜ਼ੂਰ ਹੈ। ਹਾਂ ਹਾਂ, ਮਨਜ਼ੂਰ ਹੈ। ਓ ਜਵਾਬ ਮੈਂ ਤਾਂ ਐਂ ਦੇ ਦੂੰ ਇਹਨੂੰ। ਲੈ ਵੀ ਪੰਚਾਇਤ ਵਾਲਿਓ, ਤੁਸੀਂ ਸਾਰੇ ਨਾਲ ਖੜੇ ਹੋ, ਮੈਂ ਤਾਂ ਇੱਥੋਂ ਇੱਕ ਸੰਭਾਲ ਪੁੱਛੂਗਾ, ਜੇ ਤਾਂ ਤੂੰ ਕਹਿੰਦਾ ਝੂਠਾ ਹੈ ਫਿਰ ਤਾਂ ਤੂੰ ਦੇਣਾ ਮੈਨੂੰ 1,000 ਰੁਪਇਆ। ਅੱਛਾ, ਠੀਕ ਹੈ, ਬਾਕੀ ਜੇ ਤੈਨੂੰ ਸੱਚ ਹੋਇਆ ਲੱਗਦਾ ਤਾਂ ਕਹਿ ਦੀ। ਠੀਕ ਹੈ। ਅੱਛਾ, ਮੈਨੂੰ ਪਤਾ ਲੱਗਾ ਤੇਰਾ ਪਿਓ ਮਰ ਗਿਆ। ਮੈਂ ਮਰ ਗਿਆ? ਸੱਚ ਹੈ ਬਈ? ਮਰੇ ਨੂੰ ਵੀ 6 ਮਹੀਨੇ ਹੋ ਗਏ। ਮੈਂ ਗਏ? ਹਾਂ, 6 ਮਹੀਨੇ ਹੋ ਗਏ ਵੀ ਸੱਚ। ਕਹਿੰਦੇ ਹੁੰਦੇ ਨੇ ਪਿਓ ਦਾ ਕਰਜ਼ਾ ਪੁੱਤ ਨੇ ਦੇਣਾ ਹੁੰਦਾ। ਇਹ ਤਾਂ ਮੁੱਢ ਕਦੀ ਮੈਂ ਚੱਲ ਜਾਇਆ ਹੈ। ਤੇਰੇ ਪਿਓ ਨੇ ਮੈਥੋਂ 1,000 ਰੁਪਇਆ ਧਾਰ ਲਿਆ ਸੀਗਾ, ਉਹਦਾ ਦੇ ਦੇ। ਫਸ ਗਏ ਉਸਤਾਦ। ਮਰ ਗਿਆ ਮੇਰਾ ਛੜਾ ਦੋਨੇ ਪਾਸਿਓਂ ਹੀ, ਝੂਠ ਕੇ ਨੇਤਿਆਂ ਵੀ ਦੇਣੇ, ਸੱਚ ਕੇ ਨੇਤਿਆਂ ਵੀ ਦੇਣੇ। ਹਾਂ ਹਾਂ ਹਾਂ, ਆਪਣਾ 1,000 ਰੁਪਇਆ ਧਾਰ ਹੋ ਜੂਗਾ। ਨਾ ਨਾ, ਪੂਰੀ ਪੰਚਾਇਤ ਬੈਠੀ ਆ, ਪਿੰਡ ਵਾਲੇ ਲੋਕ ਬੈਠੇ ਨੇ, ਤਾਂ ਦੇਣਾ ਪਊਗਾ। ਪੈਸੇ ਦਿਓ ਉਸਤਾਦ, ਦੇ ਦੇ 1,000 ਰੁਪਇਆ। ਕਿੱਡੀ ਕੁ ਗੱਲ ਹੈ, ਆਪਣਾ ਕੱਢੋ ਪੈਸੇ। ਸਾਡੇ ਲਵੇ ਨਹੀਂ ਹੈਗੇ ਪੈਸੇ, ਸਾਡੇ ਲਵੇ ਨਹੀਂ ਹੈਗੇ ਪੈਸੇ। ਓਏ, ਘਰੇ 1,00,000 ਰੁਪਇਆ ਪਿਆ ਮੇਰੇ ਕੋਲ, 2,00,000 ਵੀ ਪਿਆ। ਓ ਦੇ ਦੂੰਗਾ ਮੈਂ, ਘਰੇ ਜਾ ਕੇ ਦੇ ਦੂੰਗੇ। ਲਿਓ ਲਿਓ, ਫੜਿਓ ਫੜਿਓ, ਅੱਛੇ ਜੀ ਕਰੋ, ਫੜਿਓ ਫੜਿਓ। ਦੇਣ ਨੂੰ ਜੀ ਨਹੀਂ ਸੀ ਕਰਦਾ, ਪਰ ਆ 1,000 ਰੁਪਇਆ। ਓ ਵਧੀਆ ਜੀ ਲਵਾ ਕੇ ਰੱਖਿਆ ਕਰੋ ਪਿੰਡ ਵਾਲਿਆਂ ਦਾ। ਮੇਰਾ 6,000 ਰੁਪਇਆ ਮੈਂ ਅੱਜ ਕੇ ਹੋਇਆ ਜਾਂਦਾ, ਹੁਣ ਮੈਨੂੰ ਚੜ ਗਿਆ ਗੁੱਛਾ, 10,000 ਚ ਠੋਕੂ ਇਹਨੂੰ। ਹੁਣ ਭਾਬੀ ਨੂੰ ਕੀ ਜਵਾਬ ਦਵਾਂਗੇ? ਤੇਰੀ ਨੂੰ? ਤੇਰੀ ਨੂੰ? ਓ ਮੇਰੀ ਨੂੰ? ਕੋਈ ਨੀ, ਆਪੇ ਗਾਲਾਂ ਕੱਢ ਕੇ ਹਟ ਜੂਗੀ। ਛੱਡ ਯਾਰ, ਤੂੰ ਵੀ ਲੰਡੂ ਆ ਉਸਤਾਦ। ਓ ਕਿਵੇਂ ਆ ਕੰਮੀ? ਕੀ ਹਾਲ ਆ ਬਾਈ ਜੀ? ਸਿਆ ਵਧੀਆ ਵਧੀਆ, ਠੀਕ ਆ, ਤੂੰ ਸੁਣਾ, ਆ ਜੋੜਾ ਹੋਇਆ ਲੱਗਦਾ। ਹਾਂ ਬਾਈ, ਹਾਂ। ਵੇਚਣਾ? ਹਾਂ ਵੇਚਣਾ। ਨਾ ਤੈਂ ਕੀ ਕਰਨਾ? ਉਹ ਤੂੰ ਦੱਸ, ਟਿੰਡੀਆਂ ਲੈਣੀਆਂ ਨੇ? ਮੈਂ ਚਾਹੇ ਤਰੀ ਵਾਲਾ ਬਣਾਵਾਂ, ਚਾਹੇ ਸੁੱਕਾ ਬਣਾਵਾਂ, ਚਾਹੇ ਬਿਸਕੁਟ ਖਵਾਵਾਂ, ਚਾਹੇ ਮਿਲਕ ਬਦਾਮ ਪਿਆਵਾਂ, ਤੂੰ ਪੈਸੇ ਦੱਸ। ਪੈਸੇ ਦੋਵਾਂ ਦਾ 1,000 ਰੁਪਇਆ ਲੱਗੂ। 1,000 ਰੁਪਇਆ ਚ ਤਾਂ ਮੈਂ ਬੱਕਰਾ ਖਰੀਦ ਲਿਆ, ਤਾਂ ਫੇਰ ਵੀ ਮਿਹਮਣੇ ਆ, ਸਹੀ ਸਹੀ ਰੇਟ ਦੱਸ। ਮਾਨਸਾ ਦੇ 2 ਦੇਣੇ ਤਾਂ ਦੱਸ। ਚੱਲ ਠੀਕ ਆ ਬਾਈ। ਹਾਂ, ਬਣ ਗਈ ਗੱਲ। ਉਹ ਤੂੰ ਨਾਲੇ ਐਵੇਂ ਮਿਹਮਣੇ ਦੇ ਪਿੱਛੇ ਰਾਖੀ ਰੱਖੀ ਫਿਰਦਾ, ਆ ਚੱਕ 500 ਰੁਪਇਆ। ਠੀਕ ਹੈ, ਉਹ ਚਲੋ ਬਾਈ। ਲੈ ਬਾਈ, ਨਾਲੇ ਦਿਹਾੜੀ ਪੈ ਗਈ, ਨਾਲੇ ਟੈਨਸ਼ਨ ਮੁੱਕ ਗਈ। ਉਹ ਚਲੋ ਬਾਈ, ਨਾਲੇ ਪੁੰਨ, ਨਾਲੇ ਫਲੀਆਂ, ਲੈ ਜਾਣਾ ਕੰਮ ਤਾਂ ਵਧੀਆ। ਗਾਹਾਂ ਤੋਂ ਹੁਣ 4 ਲਿਆਵਾਂਗੇ। ਆ ਦੇਖੋ ਸਾਹਮਣੇ ਆਪਣਾ ਘਰ ਆ ਗਿਆ। ਏ ਚਲੋ, ਤੂੰ ਤਾਂ ਬਹੁਤ ਘੈਂਟ ਬੋਲਦਾ ਵੇ। ਏ ਚੱਲ ਐ ਕਰ, ਤੇਰੀ ਆਂਟੀ ਨੂੰ ਕਹਿ ਗੇਟ ਖੋਲ ਦੂਗੀ। ਬੋਲ ਬੋਲ ਬੋਲ। ਐ ਜਾਣਾ ਬੱਚਾ,
मेरी चमक छल। अरे लच्छो देख मैं क्या लेके आया हूँ। कौन आया है? कौन आया है? ओए आया था मैं ही है। आ देख मेरी पहली कमाई 2 मेमने ते नाल 500 रुपया। आए हाय बम बम बोले बोले शंकर का बहुत बहुत शुक्रिया। सरदार जी तुम भी कमाने लग गई। अब तो मैं भोलेनाथ के बोले शंकर के सवा रुपये का प्रसाद चढ़ा के आऊंगी। ओ तू चढ़ा है ये प्रसाद? मेरी गल सुन ले। ओ दोबारे आओगे थे? कौन आएगा सरदार जी? भाने पकौड़े हुणी आउणगे अपने घरे थे। इस बार सारे ते वध रगड़ा ला के तुरूंगा। ठीक है। मैं तेनू जिमे जिमे कहूंगा ना तू ओमे ओमे करी जाई। ठीक है सरदार जी। या कन कर उरा नू। का? ओ की कहंदे ने यार हिंदी च कन नू? का कहत है? ओ कान कर उरा नू। अच्छा आती हूं। समझ गई? अरे सरदार जी बड़े अच्छे से समझ गई। एक मेमना रहेगी तेरे पास और दूसरा जाऊगा मेरे नाल दुकान ते पंचर लगाउणे। तुम उधर से संदेशा भेजेगी और वो संदेशा आएगी मेरे पास। अरे तू तो सीख गई पंजाबी। आ मेरी पंजाबन। चल ठीक है मैं लेके जाना मेमने नू। चल दुकान ते लाइए पंचर। मिठी कर ले। अरे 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 पैसा। अब इस पैसे से हम खाएगा मछली चावल। मरनी दिया 1000 रुपए थुकलवा के हुण आ बैठा जिवें मां मरगी हुंदी है। तैनूं शर्म तां नहीं आउंदी? ओ शर्म आउंदी है पर भांडा 1000 रुपए दे 1000 रुपए नूं मंनदा ही नहीं। ਬਸ਼ਰਮੀ ਮਨ ਤਾਂ ਰਿਹਾ ਭਾਬੀ। ਕਿਉਂ ਜਲੀਲ ਕਰਦੀ ਆ ਮੇਰੇ ਉਸਤਾਦ ਨੂੰ? ਬੇ ਮਰਨੀ ਦਿਆ ਤੈਹੀ ਲੁੱਤੀ ਲਾਈ ਹੋਣੀ। ਤੂੰ ਕਿਹੜਾ ਘੱਟ ਹੈ ਲੰਗੂਰ ਨਾ ਹੋਵੇ ਕਿਸੇ ਥਾਂ ਦਾ। ਵੇ ਇਹਨੇ ਲੁੱਤੀ ਲਾਈ ਹੈ ਮੇਰਾ ਚੜਾ ਕਹਿੰਦਾ ਕਮਲੇ ਜੇ ਤਾਂ ਪੈਸੇ ਲੁੱਟ ਲੈਣੀ ਹੈ। ਮੇਰੇ ਚੜੇ ਨੇ ਜਾ ਜਾਂਦੀ ਕਰਤੀ 1000 ਰੁਪਈਆ ਕਿਤੇ ਛੋੜਾ ਨਹੀਂ ਹੁੰਦਾ। ਆਹੋ ਉਸਤਾਦ 1000 ਤਾਂ 1000 ਹੀ ਹੁੰਦਾ। ਹੁਣ ਜਦੋਂ ਤੱਕ ਪੈਸੇ ਵਾਪਸ ਨਹੀਂ ਮੜਵਾ ਕੇ ਲਿਆਉਂਦੇ ਨਾ ਉਦ ਤੱਕ ਤੁਹਾਡਾ ਰੋਟੀ ਪਾਣੀ ਬੰਦ। ਮਰੋ ਭੁੱਖੇ। ਐ ਕਰ ਭਗਵਾਨ ਨੇ ਰੋਟੀ ਪਾਣੀ ਦੀ ਸੱਟ ਕੀ ਅਟਕੇ ਬਣਿਆ ਤੇ ਮੇਰੇ ਪਿਓ ਦੇ ਸਾਲਿਆ ਤੈਨੂੰ ਮੈਂ ਖਵਾਉਣੀ ਆ ਪੋਟਾ ਕਲੇਜੀ। ਹੈ ਆ ਲੈ ਚੱਲ ਆ ਲੈ ਆ ਇੱਕ ਹੋਰ ਲੈ ਮਰ ਜਾਣ ਦੇ ਜਮੀ ਦਰਦ ਨਹੀਂ ਹੁੰਦਾ ਝਾੜੂ ਦਾ। ਉਹ ਕੀ ਬਾਤ ਆ ਉਸਤਾਦ ਜੀ ਮਰਦ ਕੋ ਦਰਦ ਨਹੀਂ ਹੁੰਦਾ? ਸਕੀਮ ਲਾ ਲਾ ਹੁਣ ਤਾਂ ਆਪਾਂ ਉਹ ਤੋਂ 1000 ਦਾ 2000 ਲੈ ਕੇ। ਬੰਦਾ ਬਹੁਤ ਚੁਸਤਾ ਹੋ ਆਪਾਂ ਉਹਦੀ ਗੱਲ ਚ ਨੀ ਆਉਣਾ ਸਮਝ ਗਿਆ? ਉਸਤਾਦ ਤੂੰ ਹੀ ਆ ਜਾਂਦਾ ਉਹਦੀਆਂ ਗੱਲਾਂ ਚ ਮੈਂ ਮੂੰਹ ਨਹੀਂ ਆਉਂਦਾ। ਨਾਲੇ ਆਪਣਾ ਦੂਜਾ ਕਿੱਥੇ ਹੈ? ਤੂੰ ਹੀ ਤਾਂ ਭੇਜਿਆ ਸੀ ਜਰਦਾ ਲੈਣ ਯਾਰ। ਓਹੋ ਜਦੋਂ ਦਾ ਜੇਲ੍ਹ ਚ ਆਇਆ ਨਾ ਆ ਮੂੰਗੀ ਦੀ ਦਾਲ ਖਾ ਖਾ ਕੇ ਦਿਮਾਗ ਦਾ ਛੇਲੀ ਡਾਊਨ ਹੋ ਗਏ। ਚੱਲ ਆ ਚੱਲ ਗਏ ਜੀਤ ਦੇ ਘਰੇ। ਅੱਜ ਤੋਂ 1000 ਨਹੀਂ ਕਈ 1000 ਲੈ ਕੇ ਦਿਖਾਉਂ ਤੈਨੂੰ। ਇਹ ਤਾਂ ਬਸ ਕੈਮ ਰਹੀ ਤੂੰ ਫੇਰ ਫਸ ਜਾਣਾ ਉਹਦੀਆਂ ਗੱਲਾਂ। ਨਹੀਂ ਫਸਦੇ ਮੈਨੂੰ ਪਤਾ ਸਾਰਾ। ਆਖੜਿਆ ਆਖੜਿਆ ਆ ਜਾ। ਤੂੰ ਜਿੱਤ ਗਈ ਗਿੱਧਾ ਹਾਰ ਗਿਆ ਨੀ ਤੇਰਾ ਨਖਰਾ। ਤੇਰਾ ਨਖਰਾ ਕਹਿਰ ਗੁਜ਼ਾਰ ਗਿਆ ਨੀ ਗੁੱਤ ਖੁੱਲ ਕੇ। ਗੁੱਤ ਖੁੱਲ ਕੇ ਗਲ ਵਿੱਚ ਪੈ ਗਏ ਤੇਰੇ ਬਾਲ ਕੁੜੇ। ਤੇਰੀ ਭਿੱਜ ਗਈ ਕੁੜਤੀ ਲਾਲ ਪਸੀਨੇ ਨਾਲ ਕੁੜੇ। ਹਾਏ ਉਹ ਗਾਣੇ ਨਾ ਗਾ ਮੈਂ ਛੇਤੀ ਜਾਣਾ। ਉਹ ਗਾਣੇ ਨਹੀਂ ਗਾਉਂਦਾ ਪੰਚਰ ਵੀ ਲਾਉਣਾ ਇੰਟਰਟੇਨਮੈਂਟ ਵੀ ਜ਼ਰੂਰੀ ਹੁੰਦਾ। ਕੀ ਹੋ ਰਿਹਾ ਜੀਤ? ਉਹ ਮਖਿਆ ਵਧੀਆ ਭਾਨੇ ਸਿਆ ਅਬਦੀ ਸੁਣਾ ਸਾਡੀ ਤਾਂ ਕੱਟ ਫੁੱਲਾਂ ਤੇ ਖੇਡਦੀ ਆ। ਤੇਰੀ ਕੁਆਟਾ ਤਾਂ ਆਪੇ ਫੁੱਲਾਂ ਤੇ ਖੇਡਣੀ ਹੈ 1000 ਰੁਪਈਆ ਜੋ ਡੁੱਕੀ ਬੈਠੇ। ਓਏ ਉਹ ਤਾਂ ਮੈਂ ਸ਼ਰਤ ਦਾ ਜਿੱਤਿਆ ਸੀਗਾ ਤੂੰ ਜਿੱਤ ਜਾਂਦਾ 13000 ਰੁਪਏ ਬਣ ਜਾਣਾ ਸੀਗਾ।
ਉਹ ਕੋਈ ਗੱਲ ਨੀ, ਜਿੱਤ ਹਾਰ ਤਾਂ ਬਣੀ ਰਹਿੰਦੀ ਆ, ਤੂੰ ਮੈਨੂੰ ਐਂ ਦੱਸ ਪ੍ਰਸ਼ਾਦਾ ਬਣੀ ਛਕੇਗਾ? ਮੁਰਗਾ ਖਾਣਾ ਕਿ ਬੱਕਰਾ? ਬੱਕਰਾ ਕਹਿ ਦੇ ਉਸ ਤਰ੍ਹਾਂ, ਬੱਕਰਾ ਬੱਕਰਾ ਖਾਵਾਂਗੇ। ਬਸ ਠੀਕ ਆ, ਮੈਂ ਆਪਣੇ ਜਵਾਕ ਨੂੰ ਕਹਿੰਦਾ ਘਰੇ ਸੁਨੇਹਾ ਲਾ ਦੂਗਾ, ਆਪਣੇ ਬਣ ਜੂਗਾ ਜਾਂਦਿਆਂ। ਇਹਦੇ ਕੋਲੇ ਕਿਹੜਾ ਜਵਾਕ ਆ? ਜਵਾਕ ਕਿੱਥੇ ਆ ਬਈ? ਯਾਰਾਂ ਨੀ ਤੇ ਜਵਾਕ ਤਾਂ ਹੈ ਹੀ ਨਹੀਂ। ਉਹ ਕਿਹੜਾ ਜਵਾਕ? ਉਹ ਜਵਾਕ ਵੀ ਦਿਖਾਉਂਦਿਆਂ, ਉਹ ਤੂੰ 2 ਮਿੰਟ ਇੰਤਜ਼ਾਰ ਕਰ, ਮੈਂ ਇਹਨਾਂ ਨੂੰ ਤੋਰਦਾ। ਇਹ ਬੁੱਢੂ ਬਣਾਊ ਆਪਾਂ ਨੂੰ? ਓਏ ਨਹੀਂ, ਆਪਾਂ ਸ਼ਰਤ ਲਾਉਣੀ ਨਹੀਂ ਜੱਛੂ ਜੇ ਰਿਆ। ਫੇਰ ਲਾ ਲੈਣੀ। ਓਏ ਨਹੀਂ ਲਾਉਂਦੇ ਆਪਾਂ ਸ਼ਰਤ, ਨਹੀਂ ਲਾਉਂਦੇ। ਓ ਨਹੀਂ ਤੂੰ ਫੇਰ ਤੇ ਜਜੇ। ਓ ਨਹੀਂ ਝਜਦੇ ਆਪਾਂ ਕਦੇ, ਉਹੀ ਗੱਲ ਆ। ਓ ਬੱਲੇ, ਆ ਖਸਰੀ ਕਰ ਬਰਾ ਤੁਹਾਨੂੰ ਇਹ। ਅੱਛਾ ਚਾਚਰੀ ਕਰ ਬੋਲਦੇ। ਓ ਮੇਰੀ ਗੱਲ ਸੁਣ ਓਏ, ਘਰੇ ਜਾ ਕੇ ਆਪਦੇ ਆਂਟੀ ਨੂੰ ਕਹਿ ਦੇ ਵੀ ਇੱਕ ਤਾਂ ਉਹ ਕੀ ਕਹਿੰਦਾ, ਕੌਣ ਕੌਣ ਨੇ ਗੇ? ਭਾਨਾ ਭਗੌੜਾ ਤੇ ਜੱਸ ਤੇ ਉਹਦਾ ਦੋਸਤ ਆ, ਠੀਕ ਹੈ ਬਾਲੀਆ। ਜਾ ਕੇ ਦੱਸ ਦੇ ਕਿ ਬੱਕਰਾ ਬਣਾ ਦੋ, ਨਾਲੇ ਬਣਾ ਦੋ ਮੁਰਗਾ ਤੇ ਰੋਟੀਆਂ, ਤੇ ਅਸੀਂ 10 ਮਿੰਟਾਂ ਤੱਕ ਆਏ, ਠੀਕ ਹੈ? ਇਹ ਲੈ ਸ਼ਾਬਾਸ਼, ਜਾ ਹੁਣ ਤੂੰ ਪੁੱਤ, ਜਾ ਕੇ ਕਹਿ ਦੀ ਫਿਰ ਤੇਰੀ ਆਂਟੀ ਨੂੰ। ਬੰਦਾ ਬਹੁਤ ਚਲਾਕ ਆ। ਉਹ ਸੰਗਣਾ ਸੰਗਣਾ, ਤੇਰੇ ਅੰਕਲ ਹੋਣੀ ਨੇ ਕਰੀ ਨਹੀਂ, ਤੂੰ ਆਈ ਨਾ ਮੁੜ ਕੇ, ਹੁਣ ਇੱਥੇ ਟ੍ਰੈਫਿਕ ਬਹੁਤ ਆ। ਹੋ ਗਿਆ, ਲਾ ਦੇ ਸੁਨੇਹਾ ਘਰੇ ਜਾ ਕੇ। ਫਿਰ ਤੈਨੂੰ ਪਤਾ ਭਾਨੇ ਭਗੌੜੇ ਦਾ ਗੁੱਛਾ ਚੜ੍ਹਦਿਆ ਨਾ ਜਦੋਂ ਭਾਨੇ ਭਗੌੜੇ ਨੂੰ ਗੁੱਛਾ, ਫਿਰ ਤਾਂ ਕਈ ਵਾਰੀ ਆਪਦੀ ਆਪ ਨੂੰ ਕੁੱਟ ਛੱਡਦਾ ਹੁੰਦਾ ਮੈਂ। ਇਹ ਲੈ ਟਾਈਮ ਹੋ ਗਿਆ, ਆਪਾਂ ਨਾਲ ਤਾਂ ਇੱਧਰ ਦੇ ਗੇੜਾ ਤੇ ਚੱਲਦੇ ਆ, ਨਾਲੇ ਆਪਣੇ ਜਾਂਦਿਆਂ ਨੂੰ ਖਾਣਾ ਤਿਆਰ ਪਿਆ ਹੋਊ। ਅੱਛਾ ਬਸ ਚਲੋ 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 ਆ ਜਾਓ। ਓਏ ਆ ਜਾ ਭਾਨੇ ਆ ਜਾ, ਤੈਨੂੰ ਕੋਈ ਲੱਗਦਾ ਮੈਂ ਉਹੀ ਬੋਲਦਾ ਤੈਨੂੰ? 1 ਮਿੰਟ ਇੱਥੇ ਹੀ ਖੜ। ਉਹ ਭਾਨਿਆ ਦੇਖਦਾ ਤਾਂ ਜਾਈ, ਸਾਰਾ ਕੁਛ ਬਣਿਆ ਹੋਊਗਾ, ਬਹੁਤ ਘੈਂਟ ਸੁਨੇਹਾ ਦਿੱਤਾ। ਹੋਇਆ ਕੁਛ ਵੀ ਨੀ ਹੈਗਾ, ਆ ਮੇਰੇ ਦੋਸਤ ਆਏ ਨੇ ਗੇ, ਤੂੰ ਮੈਨੂੰ ਪ੍ਰਸ਼ਾਦਾ ਪਾਣੀ ਬਣਾਤਾ? ਇੱਕ ਤਾਂ ਨਾ ਇਹਦਾ ਕਾ ਨੀ ਲੋਟ ਆਉਂਦਾ, ਇਹਨੂੰ ਨਾ ਹਿੰਦੀ ਚ ਸਮਝਾਉਣਾ ਪੈਂਦਾ। ਉਹ ਮੈਂ ਜੇ ਬੋਲ ਰਹਾ ਹੂੰ ਜੋ ਨੰਨਾ ਕੋ ਸੁਨੇਹਾ ਭੇਜਾ ਥਾ ਖਾਣਾ ਬਣਾਨੇ ਕੇ ਲੀਏ, ਖਾਣਾ ਤਿਆਰ ਹੋ ਗਿਆ। ਅਰੇ ਖਾਣਾ ਤੋ ਕਬ ਕਾ ਤਿਆਰ ਹੈ? ਹਮਰੇ ਲੱਲਾ ਨੇ ਹਮਕੋ ਸੰਦੇਸ਼ਾ ਜੋ ਦੇ ਦਿਆ ਥਾ। ਹਾਂ ਅੱਛਾ ਬਈ, ਕਮਿਆਲ ਹੈ ਕਮਿਆਲ ਹੋ ਗਿਆ ਤੇ। ਉਹ ਜੇ ਬਤਾਓ, ਹਮੇ ਹਮਰੇ ਲੱਲਾ ਕਾ ਸੰਦੇਸ਼ਾ ਜੋ ਮਿਲਾ ਥਾ, ਵੋ ਬੋਲਾ ਥਾ ਪਪਾ ਨੇ ਬੋਲਾ ਹੈ ਬੰਦੇ ਆ ਰਹੇ ਹੈ, ਖਾਣਾ ਬਣਾ ਲੋ। ਕਹਿੰਦਾ ਮਾਨਤੇ ਹੋ? ਅੱਛਾ ਇਸਨੇ ਨਾਮ ਨਹੀਂ ਬਤਾਇਆ? ਉਹ ਤੂਨੇ ਨਾਮ ਨਹੀਂ ਬਤਾਇਆ ਕੌਣ ਕੌਣ ਆ ਰਹੇ ਹੈ? ਅਰੇ ਬਤਾਇਆ ਥਾ, ਬੋਲਾ ਥਾ ਭਾਨਾ ਭਗੋੜਾ ਆ ਰਹੀ ਹੈ ਔਰ ਉਸਕੇ ਦੋ ਸਾਥੀ ਵੀ ਆ ਰਹੇ ਹੈ। ਤੈਨੂੰ ਕਿਹਾ ਜੀ ਨੇ ਚਾਚੇ? ਅੱਛਾ ਖਾਣੇ ਮੇ ਬਣਾਇਆ ਕਿਆ ਕਿਆ ਹੈ? ਖਾਣੇ ਮੇ ਹਮਨੇ ਮੁਰਗਾ ਬਣਾਈ ਹੈ ਔਰ ਗੋਤ ਬਣਾਈ ਹੈ। ਸਰਦਾਰ ਜੀ ਹਮਨੇ ਨਾ ਆਪਣੀ ਮਨ ਪਸੰਦ ਮੱਛਲੀ ਔਰ ਚਾਵਲ ਵੀ ਬਣਾਈ ਹੈ। ਓ ਚਲੋ ਠੰਡਾ ਹੋ ਜੂਗਾ ਖਾ ਜੀ। ਅਰੇ ਚੱਲੋ ਜਾਣੇ ਚੱਲੋ, ਆਪਣਾ ਮੇਰੀ ਹੱਥ ਬੰਨ ਕੇ ਬੇਨਤੀ ਹੈ, ਇਹ ਮੈਨੂੰ ਦੇ ਦਿੱਤਾ ਜਾਵੇ। ਅਰੇ ਕਾ ਬੋਲਤ ਹੈ? ਅਰੇ ਜੇ ਇੱਕ ਤਾਂ ਨੂੰ ਸਮਝ ਨਹੀਂ ਆਉਂਦੀ, ਸਮਝਾ ਦੇ ਸਮਝਾ ਦੇ। ਜੇ ਬੋਲ ਰਹਾ ਹੈ ਕਿ ਜੇ ਲੱਲਾ ਮੇਰੇ ਕੋ ਦੇ ਦੋ। ਇਹ ਨਹੀਂ ਹੋ ਸਕਤ ਹੈ, ਅਭੀ ਪਰਸੋਂ ਹੀ ਤੋ ਲੇਕਰ ਆਏ ਹੈ 5000 ਕਾ। ਅਰੇ ਕੀ ਗੱਲ ਕਰਤੀ ਹੈਗੀ ਤੂੰ, ਇਹ ਲਓ 10000 ਰੁਪਇਆ। 10000? ਅਰੇ ਸਰਦਾਰ ਜੀ ਹਮ ਆਪਣਾ ਲੱਲਾ ਕੈਸੇ ਦੇ ਸਕਤ ਹੈ? ਦੇਖੋ ਭੈਣ ਜੀ, ਹਮ ਹੈ ਪਾਨਾ ਪਗੌੜਾ, ਪੰਜਾਬ ਕਾ ਮਸ਼ਹੂਰ ਬਦਮਾਸ਼, ਮੈਂ ਤੇਰੇ ਅੱਗੇ ਹੱਥ ਜੋੜਦੇ ਮੈਨੂੰ ਦੇ ਦਿਓ, ਨਹੀਂ ਤਾਂ ਮੈਂ ਹੱਥ ਤੋੜਦਾ ਵੀ ਆ। ਸਰਦਾਰ ਜੀ ਉਹ ਕੋਈ ਬਾਤ ਨਹੀਂ, ਤੁਮ ਮਤ ਡਰੋ, ਜੇ ਮੇਰਾ ਦੋਸਤ ਹੈ ਅਭੀ ਅਭੀ ਜੇਲ ਸੇ ਆ ਰਹਾ ਹੈ, ਮਾਨ ਲੋ ਇਸਕੀ ਬਾਤ, ਜੇ ਪਕੜ ਲੋ ਤੁਮ ਕੋਈ ਬਾਤ ਨਹੀਂ, ਹਮ ਔਰ ਲੈ ਆਏਂਗੇ ਬਾਬਾ ਸੇ, ਬਹੁਤ ਅੱਛਾ ਸੁਨੇਹਾ ਦੇਤਾ ਹੈ। ਅਰੇ ਮਤ ਰੋ,
ਲਿਆ ਫੜਿਆ ਦਾ ਬੈਠੂ ਦਿਲ ਤਾਂ ਮੇਰਾ ਵੀ ਨਹੀਂ ਕਰਦਾ ਜਵਾਕਾ ਵਾਂਗੂ ਪਾਲਿਆ ਹੋਇਆ ਅੱਛਾ ਇਹਨੂੰ ਸਿਖਾਉਣਾ ਸਿਖਾਉਣਾ ਤਾਂ ਨਹੀਂ ਕੁਛ ਦੱਸਣਾ ਤਾਂ ਨਹੀਂ ਇਹਨੂੰ ਕੁਛ ਦੱਸਣਾ ਤਾਂ ਨਹੀਂ ਪਾਊ ਉਹ ਨਾ ਨਾ ਇਹਨੂੰ ਕੀ ਸਿਖਾਉਣਾ ਤਾਂ ਤੁਹਾਨੂੰ ਸਿਖਾਊਗਾ ਸਾਰਾ ਕੁਛ ਨੀ ਮੋਆ ਸਾਧ ਕੇ ਨੀ ਮੋਆ ਸਾਧ ਕੇ ਯਾਰਾ ਛੋੜਾ ਜਾ ਬੱਤ ਤੇਰੇ ਹੋਰੇ ਗੋਲ ਰੱਖ ਦੀ ਉਹ ਲੈ ਜਾ ਪਾਸੇ ਦੱਲਾ ਦੇ ਜਾ ਹਮਰਾ ਲੱਲਾ ਲਾਈ ਦੋ ਉਹ ਲੈ ਜਾ ਪਾਸੇ ਸਾਡਾ ਲੱਲਾ ਦੇ ਜਾ ਹੋ ਹੋ ਲੱਲਾ ਦੇ ਗਿਆ ਜੀਤ ਨੂੰ ਠੱਗ ਲਿਆ ਪੈਂਚਰ ਲਾਤਾ ਨੀ ਵੇਖ ਤੇਰੇ ਭਾਨੇ ਨੇ ਮਾਰਿਆ ਛੌਜੇ ਪੰਜਾਬੀ ਬੋਲਦਾ ਇਹ ਤਾਂ ਆਪਦੀ ਮਾਂ ਨੂੰ ਬਾਜ ਮਾਰਦਾ ਬੋ ਆਜੋ ਆਜੋ ਨੀ ਵੀਰੋ ਦੇਖ ਤੇਰੇ ਭਾਨੇ ਨੇ ਹਮੇਸ਼ਾ ਲੜਦੀ ਰਹਿੰਦੀ ਸੀ ਉਹ ਦੇਖ ਤੇਰੇ ਭਾਨੇ ਨੇ ਲਿਆਂਦਾ ਮੇਮਣਾ ਪੂਰੇ 10,000 ਦਾ ਜੀਤ ਤੋਂ ਇਹ ਪੰਜਾਬੀ ਬੋਲਦਾ ਮੈਂ ਆਪ ਜੀ ਅੱਖੇ ਸਾਰਾ ਕੁਛ ਦੱਸਦਾ ਕੇ ਹੈਂ 10,000 ਰੁਪਈਆ ਲੈ ਕੇ ਆਂਦਾ 10,000 ਇਹਨੂੰ ਮੈਂ ਰੱਖੂ ਬਾੜੇ ਦੇ ਵਿੱਚ ਉੱਥੋਂ ਮੈਂ ਦੇ ਕੇ ਭੇਜਿਆ ਕਰੂੰ ਇਹਨੂੰ ਸੁਨੇਹਾ ਜੋ ਤੈਨੂੰ ਬੋਲ ਕੇ ਦੱਸਿਆ ਕਰੂੰ ਉਹੀ ਕੁਛ ਤਿਆਰ ਕਰਦੀ ਨਾਲੇ ਮੇਰੀ ਗੱਲ ਸੁਣ ਲੈ ਜਦੋਂ ਲੋਕਾਂ ਨੂੰ ਲੱਗਿਆ ਨਾ ਪਤਿਆ ਵੀ ਭਾਨੇ ਕੋਲੇ ਮੇਵਣਾ ਜਿਹੜਾ ਪੰਜਾਬੀ ਬੋਲਦਾ ਫੇਰ ਤੇਰੇ ਯਾਰ ਦੀ ਦੁਨੀਆ 'ਚ ਠੱਕ ਬਣ ਜਾਊ ਦੁਨੀਆ 'ਚ ਵੀ ਭੈਣ ਦੇ ਖਸਮਾਂ ਮੈਂ ਤੇਰੀ ਜਨਾਨੀ ਆ ਕੋਈ ਮਸ਼ੂਕ ਨਹੀਂ ਬੋਲਣ ਲੱਗੇ ਦੇਖ ਲਿਆ ਕਰ ਬੇ ਕੰਜਰਾ ਤੈਨੂੰ ਕਿੰਨੇ ਕਹਿਤਾ ਵੀ ਆ ਮੇਮਣਾ ਸਾਰੇ ਕੰਮ ਕਰਦਾ ਘਰ ਦੇ ਓ ਭਾਬੀ ਮੈਂ ਬਥੇਰਾ ਰੋਕਿਆ ਸੀ ਪਰ ਇਹ ਮੇਰੀ ਕਿੱਥੇ ਸੁਣਦਾ ਤੇਰੇ ਜਲੇ ਦੇ ਲਿਫੜੇ ਮੈਰੂ ਅ ਡਿਸਟੈਂਸ ਨੇ ਹੋਇਆ ਕੇ ਖੜਿਆ ਹੈ ਅਸੀਂ ਚੱਲਿਆ ਬੁਆੜੇ 'ਚ ਉੱਥੇ ਜਦੋਂ ਕੋਈ ਰਿਸ਼ਤੇਦਾਰ ਆਇਆ ਮੈਂ ਭੇਜੂ ਇਹਦੇ ਹੱਥ ਛਨੀ ਹੈ ਵਾਹੀ ਕੁਛ ਤਿਆਰ ਹੋਵੇ ਵੀ ਵੇਰਾ ਕੁਆਕ ਬੜਾ ਕੂਜੇ ਆ ਜੋ ਆ ਜੋ ਚੱਲ ਉਸਤਾਦ ਬੜ ਚ ਦੇਖਦੇ ਆ ਕੀ ਬੋਲਦਾ ਹੈ ਹੈ ਵੀ ਰੱਬ ਦੇ ਬੰਦਿਆ ਤੈਨੂੰ ਕਦੋਂ ਅਕਲ ਆਊਗੀ ਹਾਏ ਨੀ ਮਾਂ ਮੈਂ ਤਾਂ ਤਪਾ ਲਈ ਇਸ ਕੰਜਰ ਬੰਦੇ ਨੇ ਆਏ ਹਾਏ ਚਾਰ ਦਿਨ ਹੋ ਗਏ ਇੱਥੇ ਬੈਠੇ ਨੂੰ ਮੇਰਾ ਚੇਲਾ ਕੋਈ ਰਿਸ਼ਤੇਦਾਰ ਹੀ ਨਹੀਂ ਆਇਆ ਜਾਂ ਜਾ ਕੇ ਦੇਖ ਕੇ ਕੋਈ ਰਿਸ਼ਤੇਦਾਰ ਬਾਹਰ ਫਿਰਦਾ ਹੋਵੇ ਲੈ ਉਸਤਾਦ ਲਾ ਤੂੰ ਜਰਦਾ ਉਹ ਕਲੀ ਬਾਲੀ ਤਾਂ ਨਹੀਂ ਪਾਈ ਉਹ ਨਹੀਂ ਨਹੀਂ ਬਾਲੀ ਨਹੀਂ ਪਾਈ ਯੇ ਵੇਰਾ ਪੁੱਤ ਯੇ ਵੇਰਾ ਬਾਲਾ ਜੜਾ ਪੋਤਾ ਯਾ ਯਾ ਯੂ ਗਗਲੂ ਯਾ ਕੀ ਗੱਲ ਹੈ ਕਿ ਚਰਚਾ ਮਾਰਦਾ ਉਸਤਾਦ 20 ਗੇੜੇ ਲਾਤੇ ਯਾਰ ਕੋਈ ਨਹੀਂ ਆਉਂਦਾ ਇੱਥੇ ਓ ਜਰੇ ਤੂੰ ਹੀ ਮੱਚਿਆ ਛੜਿਆ ਬੈਠਾ ਜਾ ਤੂੰ ਦੇਖ ਕੇ ਆ ਜਾ ਮੇਰਾ ਪੱਤਾ ਪਜੋ ਲੈ ਗੱਲੀ ਹੋਇਆ ਕਰ ਗਿਆ ਆਪਾਂ ਦੋ ਮੈਂ ਪਿਆ ਪੱਤ ਗੱਲਿਆ ਕਰ ਗਿਆ ਇਹ ਅੱਜ ਤਾਂ ਤੂੰ ਮੇਰਾ ਪੁੱਤ ਆ ਆਹੋ ਤੈਨੂੰ ਮੈਂ ਚਾਕਲੇਟ ਖਵਾਇਆ ਕਰੂੰਗਾ ਵੀ ਕਿਆ ਕੋ ਵੀ ਕਿਆ ਕੋ ਇਹਦਾ ਨਾ ਕਿਆ ਕੋ ਰੱਖਾਂਗੇ ਚਾਕਲੇਟ ਖਵਾਉਂਗਾ ਇਹਨੂੰ ਮੈਂ ਭਾਨ ਓਏ ਆ ਜਾ ਡਰਨਾ ਕੀ ਹਾਲ ਹੈ ਵਧੀਆ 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 ਕੀ ਹਾਲ ਹੈ ਰਿਸ਼ਤੇਦਾਰ ਆ ਗਿਆ ਅੱਛਾ ਭੁੱਖ ਲੱਗੀ ਹੋਈ ਤੈਨੂੰ ਅੱਛਾ ਗੱਲ ਸੁਣ ਜਾ ਕੇ ਆਪਦੀ ਭਾਬੀ ਨੂੰ ਦੱਸ ਵੀ ਬੂਗੀ ਦੀ ਦਾਲ ਛਰੋ ਦਾ ਛਾਗ ਕੈਸ਼ਟਕ ਬਣਾ ਦੇ ਹੈ ਜਾ ਜਾ ਕੇ ਦੱਸ ਦੇ ਉਹਨੇ ਅਸੀਂ ਜੇ ਭੱਜ ਬੜੇ ਕਮਾਲ ਦਾ ਮੇਮਣਾ ਰੱਖਿਆ ਭੰਨਿਆ ਪੂਰੇ 10,000 ਰੁਪਈਏ ਦੇ ਪੂਰੀ ਦੁਨੀਆ ਚ ਕੋਈ ਮੇਮਣਾ ਹੈ ਛੇੜਾ ਕੁਛ ਬੋਲ ਕੇ ਦੱਸਦਾ ਹੈ ਪੰਜਾਬੀ ਚ ਬੋਲਦਾ ਛੇੜਾ ਤਾਂ ਇੰਨਾ ਰਹੇ ਰੱਬ ਦੇ ਨੇ ਬੱਚ ਤੂੰ ਆਇਆ ਸਮਝ ਲਿਆ ਬੰਦਾ ਹੀ ਵਿਗੜਿਆ ਵਿਆ ਕੰਮ ਕਰਦਾ ਚਾਰੇ ਕੰਮ ਕਰਦਾ ਇਹ ਚੋਲੇ ਕੇ ਜੜ ਤੱਕ ਭਾਬੀ ਨੂੰ ਸੁਨੇਹਾ ਦਿੰਦਾ ਫਿਰ ਮੈਨੂੰ ਦੱਸਦੇ ਫਿਰ ਮੈਂ ਦੱਸਦੇ ਇਹਨਾਂ ਨੂੰ ਸਾਰਿਆਂ ਨੂੰ ਅੱਛਾ ਗੱਲ ਸੁਣਿਓ ਟਾਈਮ ਬਾਬਾ ਹੋ ਗਿਆ ਰੋਟੀ ਨੂੰ ਕਹਿਤਾ ਹੋ ਤਿਆਰ ਹੋ ਗਈ ਹੋ ਹਾਂ ਜੀ ਹਾਂ ਚੱਲ ਗਿਆ ਫਿਰ ਹਾਂ ਜੀ ਹਾਂ ਚਲੋ ਆ ਜਾਓ ਫਿਰ ਮੇਮਣਾ ਕਦੇ ਛੱਡਣ ਵੀ ਨਾ ਆਉਂਦਾ ਹੋਵੇ ਆ ਜਾਓ ਆ ਜਾਓ ਪਾਗ ਬਣਿਆ ਲਿਆ ਫਿਰ ਕਰ ਰੋਟੀ ਪਾ ਕੇ ਭੁੱਖ ਲੱਗੀ ਪਈ ਹੈ ਰੋਟੀ ਹੈ ਕਿਹੜੀ ਰੋਟੀ ਤੈਨੂੰ ਆਪਣੇ ਮੇਮਣੇ ਨੇ ਆ ਕੇ ਦੱਸਿਆ ਨੀ ਮੈਂ ਛੜਿਆ ਜੇ ਕੇ ਭੇਜਿਆ ਆਪਦੀ ਭਾਬੀ ਨੂੰ ਕਹਿ ਰੋਟੀ ਬਣਿਆ ਜੇ ਨਾ ਮਰਾਦਾ ਇੱਥੇ ਤੇਰਾ ਕੋਈ ਪਿਓ ਨਹੀਂ ਆਇਆ ਸੁਨੇਹਾ ਲੈ ਕੇ ਮੇਮਣਾ
ਆਪਣੇ ਬੱਗੂ ਉਸਤਾਦ ਮੰਗੂ ਵਿਚਾਰਾ ਕੀ ਕਰੇ ਠੰਡਾ ਪਾਣੀ ਪੀ ਮਰੇ ਉਹ ਮੈਨੂੰ ਤਾਂ ਐਂ ਦੀ ਭਾਨਿਆ ਤੂੰ ਸੁਧਰ ਗਿਆ ਹੋਏਗਾ ਉਹ ਤੂੰ ਨਹੀਂ ਸੁਧਰਦਾ ਸਾਰੀ ਉਮਰ ਲੱਗਦਾ ਤੈਨੂੰ ਕੋਈ ਦਾਲ ਆ ਗਿਆ ਉਹ ਮੈਂ ਨਹੀਂ ਤੇਰੀ ਰੋਟੀ ਰਾਟੀ ਖਾਣੀ ਸਤਿ ਸ੍ਰੀ ਅਕਾਲ ਓ ਜੱਛੂ ਜੀਤ ਆਪਣਾ ਫੁੱਦੂ ਲਾ ਗਿਆ ਓ 1000 ਰੁਪਇਆ ਆਪਾਂ ਤੋਂ ਲੈ ਗਿਆ 10000 ਰੁਪਇਆ ਆਪਾਂ ਘਰੇ ਜਾ ਕੇ ਦੇ ਆਏ ਵੇ ਕੰਜਰਾ ਤੁਹਾਡਾ ਤਾਂ ਰੋਜ਼ ਦਾ ਹੀ ਇਹੀ ਕੰਮ ਹੈ ਮੈਂ ਤੇਰੀ ਤੁਹਾਡੇ ਮੰਡੇ ਪੱਕਦੇ ਕੰਜਰ ਕਿਸੇ ਥਾਂ ਦਾ ਕੀੜੇ ਪੈਣਗੇ ਤੇਰੇ ਲੁਟਾ ਦੋ ਜਿੰਨਾ ਘਰ ਲੁਟਾਉਣਾ ਮੈਂ ਚੱਲੀ ਆਂ ਪੇਕੇ ਓ ਭਾਬੀ ਤੂੰ ਕਾਹਨੂੰ ਜਾਨੀ ਆ ਤੇਰੇ ਕਰਕੇ ਤਾਂ ਇੱਥੇ ਮੈਂ ਟਿਕਿਆ ਮੈਂ ਮੇਰੇ ਅੱਜ ਸਾਲਿਆ ਆਪਦੀ ਭਾਬੀ ਤਾਂ ਮਾੜੀ ਅੱਗ ਲੱਗੀ ਬੈਠਿਆ ਕੀੜੇ ਪੈਣਗੇ ਤੇਰੇ ਨਿਕਲੋ ਇੱਥੋਂ ਨਿਕਲੋ ਓ ਜਾਨਿਆ ਨਿਕਲੋ ਤੇਰਾ ਸਰਨਾ ਨਹੀਂ ਸਾਡੇ ਬਿਨਾ ਇਹ ਚਿਆਲਾ ਚ ਚਿਆਲਾ ਚ ਬੇੜੀ ਬੈਠੀ ਆਲਿਆ ਤੈਨੂੰ ਕਦੋਂ ਅੱਗ ਲੱਗੀ ਡਾਂਗ ਮਾਰੂ ਚਿੱਤੜਾ ਤੇ ਮੇਰੇ ਛਾਲੇ ਦੀ ਦੇ ਆਪਣੇ ਮੇਵਣਾ ਕਿੱਧਰ ਗਈ ਹੈ ਮਾਰਨੀਆਂ ਠੱਗੀਆਂ ਉਹ ਮੇਰੀ ਛਮਕ ਛੱਲੋ ਉਹ ਮੇਰੀ ਲੱਛੋ ਉਹ ਮੇਰੀ ਲੱਛੋ ਬਾਹਰ ਦੇਖ ਕੌਣ ਆਇਆ ਅਰੇ ਕੌਣ ਆਇਆ ਹੈ ਉਹ ਬਾਹਰ ਆ ਕੇ ਦੇਖ ਤਾਂ ਸਹੀ ਕੌਣ ਆਇਆ ਅਰੇ ਕੋਈ ਵੀ ਤਾਂ ਨਹੀਂ ਆਇਆ ਹੈ ਉਧਰ ਕਿਆ ਦੇਖ ਰਹੇ ਹੋ ਆ ਤੋ ਨੁਗੜਾ ਨਹੀਂ ਆਇਆ ਅਰੇ ਤੁਮ ਤਾਂ ਰੋਜ਼ ਆਤੇ ਹੋ ਅੱਛਾ ਮੇਰੀ ਗੱਲ ਸੁਣ ਮੇਰੇ ਕੋ ਨਾ 1000 ਰੁਪਿਆ ਦੋ ਕਾ ਅਰੇ ਮੇਰੇ ਕੋ 1000 ਰੁਪਿਆ ਦੋ ਕਾਹੇ ਦੂ ਮੇਰੇ ਕੋ ਐਸਾ ਲੱਗਤਾ ਹੈ ਵੀ ਕੱਲ ਨੂੰ ਭਾਨਾ ਭਗੌੜਾ ਤੇ ਉਸਕੇ ਦੋ ਲਫੰਡੇ ਯਾਰ ਦੋਸਤ ਆਏਗੇ ਭਾਨਾ ਭਗੌੜਾ ਆਏਗੀ ਕੱਲ ਹਾਂ ਅਬ ਦੇਖੋ ਮੈਂ ਕੱਲ ਕੋ 1000 ਨਹੀਂ 10000 ਨਹੀਂ ਕਈ ਹਜ਼ਾਰ ਲੁਟੂਗਾ ਉਸੇ ਮੇਰੀ ਬਾਤ ਸੁਣ ਕਾਜਾ ਕੋ ਦੇ ਠੀਕ ਹੈ ਓਏ ਸਰਦਾਰ ਜੀ ਆਪ ਤਾਂ ਬਹੁਤ ਅੱਛੇ ਹੋ ਸਰਦਾਰ ਜੀ ਸੁਣੋ ਨਾ ਅਬ ਮੁਝੇ ਕੱਲ ਰਾਣੀ ਹਾਰ ਬਨਵਾਈ ਕੇ ਦੇ ਦੋ ਨਾ ਸਰਦਾਰ ਜੀ ਉਹ ਮੈਥੋਂ ਖੋਸੜੇ ਨਾ ਖਾ ਲਈ ਵੱਡੀ ਰਾਣੀ ਹਾਰ ਦੀ ਆ ਬੂਥੀ ਦੇਖੀ ਆਪਦੀ ਆ ਬੂਥੀ ਤੇ ਰਾਣੀ ਹਾਰ ਜਚੂਗਾ ਬੂਥੀ ਅਰੇ ਅਭੀ ਦੇਖ ਲੈਤੇ ਹੈ ਹੋਏ ਆ ਕਿੱਥੋਂ ਪੱਲੇ ਪੈ ਗਈ ਜੀ ਤੁਸੀਂ ਆ ਸਕਲ ਕਿੰਨੀ ਸੁੰਦਰ ਹੈ ਅਰੇ ਅਰੇ ਸਰਦਾਰ ਜੀ ਬਿਲਕੁਲ ਰਾਖੀ ਸਾਵੰਤ ਜੈਸੀ ਲੱਗ ਰਹੀ ਹੈ ਸਰਦਾਰ ਉਹ ਮੈਂ ਤੈਨੂੰ ਨਹੀਂ ਲੈ ਕੇ ਦੇਣਾ ਰਾਣੀ ਹਾਰ ਮੈਂ ਗਲ ਭਰ ਦੂੰ ਲੱਗੀ ਰਾਣੀ ਹਾਰ ਦੀ ਵਜੇ ਚੁੱਪ ਕਰਕੇ ਅੱਛਾ ਤੋ ਇਹ ਬਾਤ ਹੈ ਆਨੇ ਦੋ ਫਿਰ ਕੱਲ ਭਾਨੇ ਭਗੋਰੇ ਨੂੰ ਮੈਂ ਵੀ ਉਸਕੋ ਤੇਰੀ ਸਾਰੀ ਬੋਲ ਖੋਲੂੰਗੀ ਬੋਲੂੰਗੀ ਇਸਕੇ ਪਾਸ ਏਕ ਨਹੀਂ ਦੋ ਦੋ ਮੇਮਨੀ ਹੈ ਇਸਨੇ ਤੇਰੇ ਸਾਥ ਫਰੋਡ ਕੀਆ ਹੈ ਹਾਂ ਆਕਰ ਭਾਨਾ ਭਗੋਰਾ ਤੇਰੇ ਟੁਕੜੇ ਟੁਕੜੇ ਕਰ ਦੇਗਾ ਓ ਹਾਏ ਓ ਮੇਰੀ ਚੰਦਰਕਾਂਤਾ ਓ ਤੂੰ ਤਾਂ ਗੁੱਸਾ ਹੀ ਕਰ ਗਈ ਓ ਮੈਂ ਤਾਂ ਐਂ ਚੈੱਕ ਕਰਦਾ ਸੀਗਾ ਵੀ ਤੈਨੂੰ ਆਹ ਪੰਜਾਬੀ ਆਉਣ ਲੱਗ ਗਈ ਕਿ ਨਹੀਂ ਓ ਆਹ ਜਿਹੜੇ ਖੋਸੜੇ ਸ਼ਬਦ ਆ ਨਾ ਇਹ ਤਾਂ ਕਿਸੇ ਕਿਸੇ ਨੂੰ ਹੀ ਪਤਾ ਮੈਂ ਤੇਰੇ ਕਿਉਂ ਮਾਰੂੰਗਾ ਖੋਸੜੇ ਤੂੰ ਲੈ ਲਈ ਰਾਣੀ ਹਾਰ ਇੱਕ ਨਹੀਂ ਦੋ ਤਿੰਨ ਲੈ ਲਈ ਨਾਲੇ ਕੱਲ ਨੂੰ ਜਿਹੜੇ ਆਪਾਂ ਪੈਸੇ ਉਹਨਾਂ ਤੋਂ ਲੁੱਟਣੇ ਨੇ ਸਾਰੀ ਤੇਰੇ ਰਾਣੀ ਹਾਰ ਲੈ ਲਈ ਜਿੰਨੇ ਮਰਜ਼ੀ ਪੈਸੇ ਵੀ ਲੈ ਲਈ ਪਰ ਭਾਨੇ ਭਗੌੜੇ ਨੂੰ ਕੁਛ ਨਾ ਦੱਸੀ ਉਹਨੇ ਟੋਟੇ ਟੋਟੇ ਕਰਕੇ ਮੇਰੀ ਲੱਛੀ ਕਰ ਦੇਣੀ ਹੈ ਸਰਦਾਰ ਜੀ ਹਮ ਭਾਨੇ ਭਗੌੜੇ ਨੂੰ ਕੁਛ ਨਹੀਂ ਬਤਾਉਂਗੀ ਅੱਛਾ ਐਸੇ ਕਰ ਮੇਰੀ ਗੱਲ ਸੁਣ ਮੇਰੀ ਬੁੱਗੀ ਬਣ ਕੇ ਇੱਕ ਮਿੱਠੀ ਤਾਂ ਦੇ ਦੇ ਮਿੱਠੀ ਉਹ ਕਾ ਹੁੰਦਾ ਹੈ ਮਿੱਠੀ ਉਹ ਇਹ ਨਾ ਨਾ ਸਰਦਾਰ ਜੀ ਪਹਿਲੇ ਪੈਸਾ ਫਿਰ ਮਿੱਠੀ ਮੈਨੇ ਤਾਂ ਆਜ ਤੱਕ ਇੱਕ ਵੀ ਮਿੱਠੀ ਨਾ ਬਿਨਾ ਪੈਸੇ ਕੇ ਨਹੀਂ ਦੀ ਹਾਂ ਓਕੇ ਮੇਰੇ ਕੋ ਸੋਨੇ ਦੋ ਸੁਬਹ ਆਏਗੇ ਓਕੇ ਗੁੱਡ ਨਾਈਟ ਬਾਏ ਮੱਛੀ ਕੇ ਪਕੌੜੇ ਲਾਓ ਬਣਾਏ ਅਰੇ ਬਣਾਓ ਮੱਛੀ ਕੇ ਪਕੌੜੇ ਖਾਓ ਅੱਛਾ ਮੈਂ ਅਕੇਲੀ ਹੀ ਖਾ ਲੈਂਦੀ ਹਾਂ ਮਤ ਖਾ ਜਾਣਾ ਇੱਕ ਦਿਨ ਸੋ ਜਾਓ ਉਹ ਕਿੱਥੋਂ ਮੇਰੇ ਪੱਲੇ ਪੈ ਗਈ ਮੱਛੀ ਖਾਣੀ ਇਹ ਕੋਈ ਨਹੀਂ ਮੇਰੇ ਕੋਲੇ 4 ਪੈਸੇ ਆਉਣ ਦੇ ਜੀਤ ਸਿਆ ਦੂਜਾ ਵਿਆਹ ਕਰਾਵਾਂਗੇ ਆਪਾਂ ਵੀ ਦੂਜਾ ਨਹੀਂ ਸੱਚ ਤੀਜਾ ਵਿਆਹ ਕਰਾਉਂਗਾ ਹੁਣ ਪੰਜਾਬਣ ਲੈ ਕੇ ਆਉ ਲੈ ਬਈ ਜੀਤ ਸਿਆ ਹੁਣ ਸੌਂ ਜਾ ਲਾ ਕੇ ਦੇਸੀ ਦਾ ਦੇਸੀ ਵਾਂਗੂ ਸੌਂ ਜਾ ਓਹੋ
ਆ ਮੇਰੇ ਸਾਲਿਆ ਮਾਰ ਦੇ ਠੱਗੀ ਓ ਕੀ ਗੱਲ ਹੋ ਗਈ ਓ ਮੇਰੇ ਨਾਲ ਠੱਗੀ ਬਹਾਨੇ ਪਗੌੜੇ ਨਾਲ ਠੱਗੀ ਪਹਿਲਾਂ 1000 ਦੀ ਠੱਗੀ ਮਾਰੀ ਫਿਰ 5000 ਦੀ ਠੱਗੀ ਮਾਰੀ ਹੁਣ 10000 ਦੀ ਠੱਗੀ ਮਾਰੀ ਫੁੱਦੂ ਜਿਹਾ ਮੇਮਣਾ ਫੜਾਤਾ ਚੱਕ ਕੇ ਅੱਛਾ ਇਹਦਾ ਮਤਲਬ ਤੈਨੂੰ ਪਤਾ ਲੱਗ ਗਿਆ ਵੀ ਫੁੱਦੂ ਜਿਹੇ ਮੇਮਣੇ ਸੀਗੇ ਓ ਮੈਂ ਤਾਂ ਤੈਨੂੰ ਮਜ਼ਾਕ ਕਰਦਾ ਸੀਗਾ ਮੈਂ ਕੀ ਕਰਨੇ ਤੇਰੇ 10000 ਰੁਪਏ ਠੰਡਾ ਹੋ ਜਾ ਪਹਿਲਾਂ ਰੋਟੀ ਪਾਣੀ ਰੋਟੀ ਪਾਣੀ ਨੀ ਖਾਣਾ ਮੇਰੇ ਪੈਸੇ ਦੇ ਦੇ ਪੈਸੇ ਚੰਗਾ 10000 ਰੁਪਏ ਦੇ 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 ਹਮਰਾ ਲੱਲਾ ਲੈ ਕੇ ਗਏ ਹੈ ਹਮ ਨਾ ਹੀ ਦੇਤ ਪੈਸੇ ਲੈ ਲਿਆ ਚੜਾ 200 ਰੁਪਏ ਦਾ ਲੈ ਲਿਆ ਮੈਨੂੰ 10000 ਚ ਲੈਤੇ ਹੈ ਨਾ ਹੀ ਦੇ ਕੁਛ ਵੀ ਹੋ ਜਾਏ ਹਮ ਨਾ ਹੀ ਦੇਗੇ ਨੇ ਮੇਰੇ ਪੈਸੇ ਛੱਟ ਇੱਥੇ ਉਹ ਦੇ ਦੇ ਮੇਰਾ ਦੋਸਤ ਹੈ ਅਰੇ ਸਰਦਾਰ ਜੀ ਹਮ ਸਾੜੀ ਲਿਆ ਹੈ ਹਮ ਤਾਂ ਕੱਪੜੇ ਵੀ ਖਰੀਦ ਰਹਾ ਹੈ ਆਪਣਾ ਸ਼ਿੰਗਾਰ ਕਾ ਸਮਾਨ ਲੈ ਆਇਆ ਹਮ ਨਾ ਹੀ ਦੇਗੇ ਜੋ ਮਰਜ਼ੀ ਹੋ ਜਾਏ ਹਮ ਨਾ ਹੀ ਦੇਗੇ ਅਜੀ ਤੇ ਮੇਰੇ ਪੈਸੇ ਦੇ ਦੇ ਇਹ ਪੈਸੇ ਇੱਕ ਮਿੰਟ ਖੜ ਤੂੰ ਦੇਖਦਾ ਜੇ ਮੈਂ ਕੀ ਕਰਦਾ ਓਏ ਕੀ ਕਰਨ ਲੱਗਾ ਉਸਤਾਦ ਨਾਲੇ ਮੈਨੂੰ ਮਰਵਾਏਗਾ ਕਰਤਾ ਕੰਮ ਹਜ਼ਾਰ ਕੁਰਬਾਨ ਤੇਰੇ ਤੋਂ ਦੀ ਉਹ ਤੇਰੇ ਪੈਸੇ ਖਾ ਗਈ ਓਏ ਉਹ ਤਾਂ ਹੁਣ ਪੁਲਿਸ ਆਉਣਗੀਆਂ ਜੇਲਾਂ ਚ ਜਾਣਾ ਪਊ ਉਹਦਾ ਕੀ ਹੱਲ ਕਰੇਗਾ ਓ ਕੋਈ ਨਾ ਤੂੰ ਟੈਨਸ਼ਨ ਨਾ ਲੈ ਇਹਨੂੰ ਮੈਂ ਦਿਨ ਚ 20 ਵਾਰੀ ਮਾਰਦਾ 20 ਵਾਰੀ ਜਾਉਂਦੀ ਕਰਦਾ ਓ ਤੈਨੂੰ ਮੈਂ ਦੱਸਦਾ ਮੇਰੇ ਕੋਲੇ ਕਰਾਮਾਤੀ ਕਿੱਲ ਨੇ ਹੁਣ ਦੇਖ ਲੈ ਕਿਵੇਂ ਆਕੜ ਆਕੜ ਕੇ ਪੈਂਦੀ ਸੀ ਜਦੋਂ ਮੈਂ ਜਾਉਂਦੀ ਕਰੂੰਗਾ ਨਾ ਦੇਖੀ ਕਿਵੇਂ ਪਾਣੀ ਵਾਂਗੂ ਚੱਲੂ ਜਿਉਂਦੀ ਕਰ ਤੂੰ ਆ ਫੜ ਮੰਜਾ ਸਾਈਡ ਤੇ ਕਰੀਏ ਓਏ ਕੋਈ ਚੱਕਰ ਤਾਂ ਨਹੀਂ ਪਹੁੰਚਿਆ ਹੋਰ ਕਿਤੇ ਆਪਾਂ ਨੂੰ ਪੁਛਾ ਦਿਓ ਸੂ ਕੀ ਕਰਨ ਲੱਗਿਆ ਹੋਰ ਹੀ ਨਾ ਕੋਈ ਚੰਦ ਚੜਾ ਦਿਓ ਮੈਨੂੰ ਲੱਗਦਾ ਭਈਆ ਰਾਣੀ ਚੱਕਦੀ ਮੇਰੇ ਚਾਲੇ ਨੇ ਓਏ ਹੁਣ ਪੁਲਸਾਂ ਚੜਨਗੀਆਂ ਜੇਲਾਂ ਹੋਣਗੀਆਂ ਕੀ ਕੀਤਾ ਅਜੀਤ ਤੂੰ ਐ ਓਏ ਚੁੱਪ ਆ ਦੇ ਕਰਾਮਾਤ ਕਿੱਲ ਜਾਇ ਬੈਦ ਭ੍ਰਿਗ ਰਾਣਾ ਬਿਹੜਾ ਨਰਾਣਾ ਚਾਰੀਆਂ ਨਾ ਜੋਗੀ ਪ੍ਰਾਣੀ ਬਸਤੀ ਵਾਲੇ ਗੋਪੀ ਗੋਪ ਕਪੰਗ ਦਾਸ ਜਾਇ ਬੈਦ ਭ੍ਰਿਗ ਰਾਣਾ ਬਿਹੜਾ ਨਰਾਣਾ ਚਾਰੀਆਂ ਨਾ ਜੋਗੀ ਪ੍ਰਾਣੀ ਬਸਤੀ ਵਾਲੇ ਗੋਪੀ ਗੋਪ ਕਪੰਗ ਦਾਸ ਹੁਣ ਦੇਖ ਅਕਲ ਕੱਢਦੇ ਜਦੋਂ ਮੈਂ ਕਿੱਲ ਪੱਟਤੇ ਇਹਨੇ ਜਦੀ ਨਾਲ ਹੀ ਉੱਠਣਾ ਸ਼ੁਰੂ ਹੋ ਜਾਣਾ ਉਦੋਂ ਬਾਅਦ ਦੇਖੀ ਪਾਣੀ ਵਾਂਗੂ ਚੱਲਦੀ ਮੰਤਰ ਯਾਦ ਰੱਖੀ ਪ੍ਰਾਣੀ ਬਸਤੀ ਵਾਲੇ ਗੋਪੀ ਗੋਪ ਕਪੰਗ ਅਮਦਾਸ ਲਾਸਟ ਕਲ ਰਹਿ ਗਿਆ ਉੱਠ ਬੈਦ ਭ੍ਰਿਗ ਰਾਣਾ ਬਿਹੜਾ ਨਰਾਣਾ ਚਾਰੀਆਂ ਨਾ ਜੋਗੀ ਪ੍ਰਾਣੀ ਬਸਤੀ ਵਾਲੇ ਗੋਪੀ ਗੋਪ ਕਪੰਗ ਅਮਦਾਸ ਨਾ ਮੇਰੀ ਗੱਲ ਸੁਣ ਤੇਰੇ ਕੋ ਜੇ ਨਹੀਂ ਪਤਾ ਜੇ ਮੇਰਾ ਦੋਸਤ ਹੈ ਤੁਮ ਉਸਕੇ ਪੈਸੇ ਕਿਉਂ ਨਹੀਂ ਵਾਪਸ ਕਰ ਰਹੀ ਅਭੀ ਕਰ ਦੇਤੀ ਹੂੰ ਪੈਸੇ ਵਾਪਸ ਪੈਸੇ ਨਹੀਂ ਚਾਹੀਦੇ ਪੈਸੇ ਨਹੀਂ ਚਾਹੀਦੇ ਪੈਸੇ ਨਹੀਂ ਚਾਹੀਦੇ ਜੀਤ ਮੈਨੂੰ ਕਿੱਲ ਦੇ ਦੇ ਕਿੱਲ ਦੇ ਦੇ ਅਰੇ ਭਾਈ ਸਾਹਿਬ ਮੈਂ ਅਭੀ ਆਪਕਾ ਪੈਸਾ ਲੈ ਕੇ ਆਤੀ ਹੂੰ ਉਹ ਨਹੀਂ ਚਾਹੀਦੇ ਪੈਸੇ ਉਹ ਨਹੀਂ ਚਾਹੀਦੇ ਕਿੱਲ ਦੇ ਦੇ ਕਿੱਲ ਦੇ ਦੇ ਤੈਨੂੰ ਮੈਂ ਕਿਵੇਂ ਦੇਦਾ ਕਿੱਲੇ ਨੂੰ ਮੈਂ ਦਿਨ 'ਚ 20 ਵਾਰੀ ਮਾਰਦਾ ਕਿੱਲ ਦੇ ਮਰਦੀ ਮੈਂ ਜਾਉਂਦੀ ਕਿੱਲ ਮੈਨੂੰ ਕਿੱਲ ਦੇ ਦੇ ਤੈਨੂੰ ਭਈਆ ਰਾਣੀ ਦੀ ਸੌ ਮੈਨੂੰ ਜੀਤ ਕਿੱਲ ਦੇ ਦੇ ਓਏ ਦੇ ਦੇ ਉਹ ਜੇ ਮੈਂ ਆਪਦੇ ਘਰ ਵਾਲੀ ਮਾਰਤੀ ਮੈਂ ਜਾਉਂਦੀ ਕਿਵੇਂ ਕਰੂੰਗਾ ਮੈਨੂੰ ਕਿੱਲ ਦੇ ਦੇ ਮਿਹਨਤ ਵਾਲੀ ਗੱਲ ਮੇਰੇ ਘਰ ਵਾਲੀ ਮੈਨੂੰ ਬਹੁਤ ਤੰਗ ਕਰਦੀ ਹੈ ਉਹਨੂੰ ਮੇਰੇ ਚਾਲੀ ਨੂੰ ਰੋਜ਼ ਮਾਰਿਆ ਕਰੂੰ ਰੋਜ਼ ਜਿਉਂਦੀ ਕਰ ਲਿਆ ਕਰੂੰ ਮੈਨੂੰ ਕਿੱਲ ਦੇ ਦੇ ਓਏ ਗੱਲ ਅਕਲ ਦੇ ਨਾ ਅਰੇ ਨਹੀਂ ਨਹੀਂ ਸਰਦਾਰ ਜੀ ਅਰੇ ਨਹੀਂ ਨਹੀਂ ਭਾਈ ਸਾਹਿਬ ਅਗਰ ਆਪ ਇਹ ਕੀਲਾ ਲੈ ਗਏ ਤੋ ਹਮਰਾ ਸਰਦਾਰ ਜੀ ਹਮਕਾ ਦਿਹਾੜੀ ਮੇ ਨਹੀਂ ਮਾਰੇਗਾ ਨਹੀਂ ਮਾਰੇਗਾ ਓ ਦੇ ਦੇ ਹਮਕਾ ਕਿੱਲ ਦੇ ਦੇ ਹਮਕਾ ਕਿੱਲ ਦੇ ਦੇ ਅਰੇ ਨਹੀਂ ਨਹੀਂ 50000 ਰੁਪਏ ਦੇ ਕੇ ਮੰਤਰ ਪੜਵਾਏ ਨੇ ਓਹੋ ਆ ਚੱਕ 60000 ਰੁਪਇਆ
मैनू किल दे दे। अरे भाई साहब, अगर आप ये किला ले गए तो हमारा सरदार जी हमको जिंदा कर दे। छोड़ इस किले नु, मैनू किल दे दे, जीत मेरा जा रहा है। अरे मरने में बहुत दुख लगे है। कुछ नहीं होता, कुछ नहीं होता, बहुत दुख होता है। हम ना ओ कोई ना, मैं हुन तन्नू नहीं मार दो, मेरी लच्छ बन गई गल। ओ मन की याद है। हां याद है। ए पेपर अगरिया ना बेवा याद है। अरे हमरा कीला ले गया, ओ कीला ले गया। मेरी गल सुन, मेरे हाथ रोटी बना नहीं हूने चाहती कर तू व्याह हूं नवी की करतूत कर भौंकी जाना किल भाभी किल करा माती किल जदों चाहे बंदा मार दो ਜਦੋਂ ਚਾਹੇ ਜਿਉਂਦਾ ਕਰ ਲੋ ਬਿੱਤਰ ਫਿੱਟੇ ਮੂੰਹ ਥੋਡੇ ਕਦੇ ਇਹ ਜਿਹਾ ਵੀ ਕੋਈ ਕਿੱਲ ਹੋਇਆ ਜਦੋਂ ਚਾਹੇ ਬੰਦਾ ਜਿਉਂਦਾ ਕਰ ਲੋ ਜਦੋਂ ਚਾਹੇ ਬੰਦਾ ਮਾਰ ਲੋ ਲੈ ਹੁਣ ਤੂੰ ਰੋਟੀ ਨਹੀਂ ਲਾਉਣੀ ਨਹੀਂ ਲਾਉਂਦੀ ਓ ਕਿੱਲ ਤਿਆਰ ਆ ਹਾਂ ਉਸਤਾਦ ਕਿੱਲ ਤਾਂ ਹੈਗੇ ਆ ਮੰਤਰ ਪਤਾ ਓ ਜੋਗੀ ਬ੍ਰਿਆ ਕਰਿਆ ਛੇਰਾ ਰਟਿਆ ਪਿਆ ਤੇ ਦੇਖਦਾ ਕੀ ਆ ਨਹੀਂ ਲਾਉਂਦੀ ਚੱਕ ਕਿਤੇ ਹੋਰ ਨਾ ਚੱਦ ਛੱਡਦੀ ਹਾਏ ਹਾਏ ਅੰ ਮੇਰੇ ਛੇਲੇ ਦੀ ਛਰਿਆ ਲੰਗੂ ਪਈ ਆ ਚਲੇ ਤਾਂ ਗਿਆ, ਇੱਕ ਕਰੀ ਮਾਰ ਕੇ ਫੇਰ ਜਿਉਂਦੀ ਕਰਦਾ ਮੇਰੇ ਛਲੇ ਦੀ ਨੂੰ। ਮੇਰੇ ਛਲੇ ਦਾ ਮੈਨੂੰ ਤਾਂ ਲੱਗਦਾ ਨੰਗ ਕੀ ਸੁਣਿਆ ਵੇ ਇਹ। ਜੇ ਮੰਤਰ ਨਾ ਜਾਦਾ ਆ ਕੀ ਮੰਤਰ ਸੀ? ਹਲੇ ਉਹ ਵੀ ਨਹੀਂ ਆਇਆ ਗਾ ਯਾਰ, ਮੇਰਾ ਸਾਲਾ ਕਿਤੇ ਇਹ ਨਾ ਹੋਵੇ ਕਿਤੇ ਉੱਠੇ ਹੀ ਨੇ। ਉਹ ਯਾਰ ਭਾਨਿਆ ਜਾਗ ਕਿਉਂ ਨਹੀਂ ਆਉਂਦਾ? ਕੀ ਮੰਤਰ ਸੀ? ਜੀਤ ਨੇ ਦੱਸਿਆ ਤਾਂ ਸੀ ਬੈਜ ਪ੍ਰਿਆਗਰਣਾ ਊ ਬਿਹੜਾ ਲਗੜਾ ਅਚਾਰੀਆ ਨਾਚ ਜੋਗੀ ਪੁਰਾਣੀ ਬਸਤੀ ਵਾਲੇ ਗੋਪੀ ਗੋਪ ਗੱਪੰਗ ਵਦਾ ਚਾ ਗਿਆ ਜਾ ਦੇ ਮੇਰੇ ਚਲੇ ਦੀ ਜੇਲ ਵਾਲੀ ਮੂੰਗੀ ਦੀ ਦਾਲ ਖਾ ਖਾ ਕੇ ਛੱਲ ਕੇ ਮੈਂ ਕੰਮ ਕਰ ਗਏ। ਮੇਰੀ ਪਈ ਦੇ ਚਿਹਰੇ ਤੇ ਨੂਰ ਹੈ, ਨੂਰ ਹੋਵੇ ਵੀ ਕਿਉਂ ਨੇ? ਛਿਆਕ ਬੜਾ ਖਾਂਦੀ ਸੀ। ਆਏ ਨਹੀਂ ਹਲੇ, ਆ ਗਏ ਓਏ ਆ ਗਏ। ਤਾਦ ਆ ਲਿਆਂਦੇ ਪਿੰਡ ਵਾਲੇ ਇਕੱਠੇ ਕਰਕੇ ਕਰ ਹੁਣ। ਆ ਜਾ ਜੀ ਨੰਬਰਦਾਰ ਸਾਹਿਬ, ਛੱਛਰੀ ਕੀ ਹਾਲ ਹੈ? ਸਤਿ ਸ਼੍ਰੀ ਅਕਾਲ ਭਾਈ। ਇਹ ਦੇਖ ਲੋ ਇਹ ਭਾਨਿਆ ਕੀ ਚੰਦ ਚੜਾਤਾ ਤੈਂ? ਲੈ ਨੰਬਰਦਾਰ ਸਾਹਿਬ, ਮੈਂ 20 ਸਾਲ ਬੰਗਾਲ ਚ ਘੋਰਤ ਪਛਿਆ ਕਰਕੇ ਜਾਦੂ ਸਿੱਖ ਕੇ ਆਇਆ। ਇਹ ਨੂੰ ਮੈਂ ਮਾਰਤਾ ਥੋੜੇ ਛੰਗੜੇ ਵਿੱਚ ਜਿਉਂਦੀ ਕਰ ਦੂੰ। ਉਸਤਾਦ ਕਰ ਵੀ ਹੁਣ ਜਿਉਂਦੀ ਤੇ ਮੈਂ ਕੀ ਕਰਾਂ? ਮੈਂ 20 ਵਾਰੀ ਮੰਤਰ ਪੜ ਲਿਆ, ਮੇਰੇ ਛਲੇ ਦੀ ਜਿਉਂਦੀ ਨਹੀਂ ਹੁੰਦੀ। ਤੇਰਾ ਦਿਮਾਗ ਖਰਾਬ ਹੋ ਗਿਆ? ਮਰ ਕੇ ਬੰਦੇ ਕਦੇ ਜਿਉਂਦੇ ਹੁੰਦੇ ਨੇ? ਨਹੀਂ ਨੰਬਰਦਾਰ ਸਾਹਿਬ, ਮੈਂ ਜੇ ਜਿਉਂਦੀ ਕਰੂੰਗੀ। ਨਹੀਂ ਨਹੀਂ ਯਾਰ, ਇਹ ਤਾਂ ਪਾਗਲ ਹੋ ਗਿਆ। ਨਹੀਂ ਨਹੀਂ ਪਾਗਲ, ਚਲੋ ਵੀ ਚਲੋ ਚੱਲੀਏ, ਇਹਨੂੰ ਆਪੇ ਲੈ ਜੂ ਪੁਲਿਸ ਫੜ ਕੇ। ਨਹੀਂ ਨਹੀਂ ਜੱਛੂ, ਮੈਂ ਤਾਂ ਮੇਰਾ ਛਾਲਾ ਚਾਰ ਯਾਰੀ ਮੰਤਰ ਵੀ ਪੜਤੇ, ਨਾਲੇ ਛਾਲਾ ਚਈ ਮੰਤਰ ਪੜਿਆ ਕਤੇ। ਉਹ ਇੱਕ ਵਾਰੀ ਹੋਰ ਦੇਖ ਲਾ ਉਸਤਾਦ, ਸ਼ਾਮ ਦੀ ਰੋਟੀ ਦਾ ਵੀ ਟਾਈਮ ਹੋ ਗਿਆ ਹੁਣ। ਉਹ ਇੱਕ ਵਾਰੀ ਹੋਰ ਮੰਤਰ ਪੜ ਲਾ। ਓਏ ਮੈਂ ਛੋਲਾ ਚਤਾਰਾਰੀ ਪੜ ਲਿਆ ਬਾਤਰ ਵੀ, ਤੂੰ ਕਿੱਥੇ ਛੱਡ ਕੇ ਤੁਰ ਗਈ ਬੈਠੂ ਵੀ, ਤੂੰ ਨਰਕਾਂ ਚ ਵਗ ਗਈ। ਉਸਤਾਦ ਆਪਾਂ ਤਾਂ ਪੱਟੇ ਗਏ ਯਾਰ, ਪੱਟੇ ਕੀ ਗਏ, ਆਪਾਂ ਤਾਂ ਲੁੱਟੇ ਵੀ ਗਏ। ਵੀ ਤੈਨੂੰ ਦੇਵੀ ਦੇਵਤਿਆਂ ਨੇ ਨਰਕਾਂ ਚ ਡੇੜੇ ਨਹੀਂ ਲੱਗਣ ਦੇਣਾ। ਕਿਉਂ? ਓਏ ਪੱਤ ਬਾਲੇ ਮਾਰਦੀ ਜੀ ਲੈ ਛੁੱਡ ਲੈ। ਉਸਤਾਦ ਬਦਲਾ ਬਦਲਾ, ਜੀਤ ਤੋਂ ਬਦਲਾ ਲੈਣਾ ਆਪਾਂ। ਉਹ ਮੈਨੂੰ ਭਾਬੀ ਦੀ ਸਾਂ ਉਸਤਾਦ।
ਗੱਲ ਸੁਣ ਲੈ, ਹਜ਼ਾਰ ਲਿਆ ਫਿਰ 50,000 ਲਿਆ। ਉਸਤਾਦ ਤੈਨੂੰ 1,000 ਦੀ ਪਈਆ, ਆਪਣੀ ਤਾਂ ਜਨਾਨੀ ਵੀ ਗਈ। ਆਪਣੀ? ਉਹ ਤੇਰੀ। ਓਏ ਮੇਰੀ ਜਨਾਨੀ ਜੀ, ਗੱਲ ਸੁਣ ਲੈ। ਚੱਲ ਉਸਤਾਦ ਚੱਲੀਏ, ਅੱਜ ਜਿਉਂਦਾ ਨਹੀਂ ਛੱਡਣਾ ਜੀਤ ਨੂੰ।